संपर्क करो 6812600050। शमादान रेडियो पंजाब टुडे सुनदे सारे श्रोतों का स्वागत। मैं कौमिता मिनहास पट्टी हाजिर हाँ प्रोग्राम शमादान लैके। अज दिन है जी प्रोग्राम, अज दिन है बुधवार तरीक 5 अक्टूबर। समा स्टूडियो की घड़ी मुताबक 6:30 का इस वक्त रेडियो पंजाब टुडे के प्रोग्राम शमादान बठिंडा स्टूडियो तो लाइव जुड़े हो। यह प्रोग्राम सोमवार से लैके शुक्रवार तक हफ्ते के 5 दिन लाइव प्रसारित किया जाता है। हम प्रोग्राम अगे बढ़ाने जिस खबर से विचार चर्चा साढ़े नाल ने अमृतसर तो सीनियर पत्रकार जसवीर सिंह पट्टी जी। सर सत श्री अकाल। सत श्री अकाल जी। सर दशहरे का दिन हैगा ते बहुत थावां ते जिहड़ा अज रावण फूके जा रहे ने, सो नवी नवी सरकार जिहड़ी आ बणी आ जिहने 6 महीने हाले जिहड़े पूरे कीते आ मसां, ते नाल ही उहनां दे वी जिहड़ा पुतले फूकणे शुरू कर दित्ते प्रॉपर्टी डीलरां वल्लों। भगवंत मान केजरीवाल दे पुतले फूके गए, इस तों पहलां वी लोक इह सारा कुछ जिहड़े आम जनता वल्लों कीता जांदा रिहा, पर जदों बहुत साल उहनां दे वल्लों राज कीता गया ते इस सरकार दे 6 महीने बणन ते पुतले फूकणे जिहड़े शुरू हो गए। बिलकुल जी, मैं थोड़ा जा होर भी तो एक गल दस दया। वेखो मंदसौर जेड़ा वा वह रावण का जेड़ा वा वह सहरे का पिंड बिलकुल रावण का पुतला जी फूकया जाता किरे कि फूक जाते कहते नहीं जी साडा तो जवाई सी असि जी फूक दे। आप इथों की गल उथों की गल छ दीए, लुधियाना पंजाब के पैंदा वा जी, पंजाब पैंदा होण करके इत्थे भी लंकापति रावण की पूजा की जाती है जी। बिल्कुल, शायद बहुत ज्यादा ना पता हो इस गल का। इत्थे 150 साल एक पुराना मंदिर राम मंदिर हैगा वा, इहदे कोल रावण का 25 फुट उच्चा बुत लगाया गया। हां जी, इत्थे देश के वख वख खेत्रां चों आ के जिहड़े परिवार ने उह रावण की पूजा भी करदे ते उहदी आ के इत्थे दिवाली भी मनाउंदे। हर साल की तरह पटियाला तों जिहड़े अखल प्रकाश डूबे ये रिटायर इंस्पैक्टर ने जी, उह अपने परिवार नाल पुज्जे ते 8वीं पीढ़ी च ने उह, उहनां दे अनुसार दशहर दे त्यौहार मनाउंदे हो ते वो दूबे ने अनुसार 1834 ईस्वी हुण तक इस स्थान ते राम लीला मनाई जांदी आ ते पूजा लंकापति रावण दी कीती जांदी आ जी। इहदे नाल रामायण नाल संबंधित झाकियां पेश कीतियां जांदियां वा ते गणेश दी वंदना कीती जांदी जी। उह कहिंदे साडे परिवार दी रवायत दे मुताबक बकायदा तौर ते इत्थे बकरे दे कन ते टक ला के निक्का जिहा जिहड़ा खून कढ़िया जांदा उस तो रावण दी जिहड़ी उह बुत उत्ते लगाया जांदा वा, छिट्टा दित्ता जांदा वा, शराब खोल के बोतल खोल ते उहदे ढक्कण च शराब पा के उहदा वी छिट्टा दित्ता जांदा वा ते इहदी इलाके विच काफी चर्चा वा ते रावण दा पुतला जिहड़ा उह उत्थे नहीं बणाया जांदा, रावण का पुतला नहीं छड़ा जाता, सिर्फ उत्थे राम दी रावण दी पूजा की जाती है। जेड़े इहदी पूजा करदे आ उहनां नूं पूरा हर प्रकार दे जेड़े सुख प्राप्त हुंदे आ, संतान सुख प्राप्त हुंदा वा ते पंजाब दे विच जे इह मनाया जांदा वा उहदे इस तरह पठानकोट आ उत्थे वी पठानकोट आ, पटियाला होया उत्थे वी जेड़े बगंगा विहार होया उत्थे वी साडे जेड़े परिवार दे मैंबर ने ਉਹ ਵੀ ਦੁਸਹਿਰਾ ਮਗਾਉਣ ਲੱਗਿਆ ਜਿਹੜੀ ਆ ਉਹ ਕੇਵਲ ਤੇ ਕੇਵਲ ਲੰਕਾਪਤੀ ਰਾਵਣ ਦੀ ਪੂਜਾ ਕਰਦੇ ਆ। ਦੇਖਿਆ ਸ਼ਾਇਦ ਬਹੁਤਿਆਂ ਨੇ ਨਾਮ ਸੁਣਿਆ ਹੋਵੇ, ਸਾਡੀ ਜਿਹੜੀ ਬਕਾਇਦਾ ਤੌਰ ਤੇ ਕਹਿ ਸਕਦੇ ਆ ਮਾਨਚਿਤਰ ਕਹਿੰਦੇ ਪੰਜਾਬ ਦਾ ਲੁਧਿਆਣੇ ਨੂੰ, ਉੱਥੇ ਇਹ ਲੰਕਾਪਤੀ ਰਾਵਣ ਦੀ ਪੂਜਾ ਕੀਤੀ ਜਾਂਦੀ। ਚੰਡੀਗੜ੍ਹ ਦੇ ਵਿੱਚ ਕੱਲ ਹੀ ਕੋਈ ਮੇਘਨਾਥ ਦੇ ਪੁਤਲੇ ਸਾੜ ਗਿਆ ਪੁਲਿਸ ਦੇ ਪਰਚਾ ਤੇ ਕਰ ਲਿਆ। ਬਿਲਕੁਲ, ਅੱਜ ਵੀ ਦੁਸਹਿਰੇ ਤੋਂ ਪਹਿਲਾਂ ਜਿਹੜਾ ਸੀ ਉੱਥੇ ਪੁਤਲੇ ਦੇ ਨਾਲ ਸਾੜਨ ਦੀ ਕੋਸ਼ਿਸ਼ ਕੀਤੀ ਗਈ, ਬਿਲਕੁਲ ਉਹ ਵੀ ਉਹ ਬੰਦੇ ਭੱਜ ਗਏ ਉੱਥੋਂ। ਹੁਣ ਜਿਹੜੀ ਗੱਲ ਆਪਾਂ ਕਰਨ ਲੱਗੇ ਵੀ ਸਰਕਾਰ ਬਣਿਆ ਨੂੰ ਸਿਰਫ ਅਜੇ 6 ਮਹੀਨੇ ਹੋਏ, 6 ਮਹੀਨਿਆਂ ਦੇ ਵਿੱਚ ਇਹਨਾਂ ਨੇ ਬੜਾ ਕੁਛ ਕਿਹਾ ਸੀ ਤੁਹਾਨੂੰ ਇਹ ਦੇ ਦਿਆਂਗੇ ਜੇ ਕਰ ਦਿਆਂਗੇ, ਇੱਥੋਂ ਤੱਕ ਆਪਾਂ ਰੇਤ ਦੀ ਅੱਗੇ ਚਲ ਕਰਾਂਗੇ। ਰੇਤ ਬਾਰੇ ਉਹਨਾਂ ਨੇ ਕਿਹਾ ਸੀ ਭਾਈ ਤੁਹਾਨੂੰ ਰੇਤ ਦੇ ਵਿੱਚ ਅਸੀਂ ਜਿਹੜੀ ਆ ਉਹ ਬਹੁਤ ਸਸਤੀ ਰੇਟ ਦਿਆਂਗੇ,
ਤੇ ਆਪਣੀ ਕਾਲੀ ਚ ਕਿਸ ਨੂੰ ਰੇਡ ਕੱਢਣ ਤੇ ਕਿਸੇ ਰੋਕਿਆ ਨੀ ਜਾਏਗਾ। ਹੁਣ ਕੀ ਹੋਇਆ ਵਾ, ਹੁਣ ਇਹ ਹੋਇਆ ਕਿ ਜਿਹੜੇ ਪ੍ਰਾਪਰਟੀ ਡੀਲਰ ਨੇ ਉਹਨਾਂ ਨੇ ਬਕਾਇਦਾ ਤੌਰ ਤੇ ਅੱਜ ਭਗਵੰਤ ਮਾਨ ਦੇ, ਕੇਜਰੀਵਾਲ ਦੇ ਤੇ ਇੰਦਰਬੀਰ ਨਿੱਜਰ ਦੇ ਤਿੰਨ ਜਿਹੜੇ ਸੀ ਕੱਦ ਮੁੱਖ ਮੰਤਰੀ ਰਾਵਣ ਦੇ ਰਾਵਣ ਟਾਈਪ ਬੁੱਤ ਬਣਾ ਕੇ ਪੁਤਲੇ ਬਣਾ ਕੇ ਉਹ ਸਾੜੇ ਗਏ ਤੇ ਸਰਕਾਰ ਦੇ ਵਰਗਾ ਨਾਅਰੇਬਾਜ਼ੀ ਕੀਤੀ ਆ, ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਜੋ ਕਹਿੰਦੇ ਹੁੰਦੇ ਆਮ ਤੌਰ ਤੇ। ਹੁਣ ਸਰਕਾਰ ਨੇ ਇਹ ਸੋਚਣਾ, ਉਹ ਕਹਿੰਦੇ ਵੀ ਜਿਹੜੀ ਇਹ ਪ੍ਰਾਪਰਟੀ ਦੀ ਗੱਲ ਹੈ ਨਾ, ਐਨ ਓ ਸੀ ਜਿਹੜੀ ਆ ਇਹ 200 ਤੋਂ ਲੈ ਕੇ 300 ਗੁਣਾ ਵਧਾ ਦਿੱਤੀ ਗਈ ਆ, ਤੇ ਜਿਹੜੇ ਇੱਥੇ ਡੀਸੀ ਰੇਟ ਸਨ, ਕਲੈਕਟਰ ਰੇਟ ਸਨ, ਉਹਨਾਂ ਵਿੱਚ ਵੀ ਅਥਾਹ ਵਾਧਾ ਕਰ ਦਿੱਤਾ ਗਿਆ, ਜਿਹਦੇ ਕਰਕੇ GST ਵੀ ਮਹਿੰਗੀਆਂ ਹੋ ਗਈਆਂ ਤੇ ਐਨ ਓ ਸੀ ਮਹਿੰਗੀ ਹੋ ਗਈ। ਹੁਣ 500 ਰੁਪਇਆ ਤੁਸੀਂ ਇੱਕ ਗਾਜ ਦਾ ਜੇ ਰੇਟ ਰੱਖ ਦਿੱਤਾ ਤੇ ਕੌਣ ਪੇ ਕਰੂਗਾ ਐਨ ਓ ਸੀ ਦਾ? ਉਹਨਾਂ ਨੇ ਕਿਹਾ ਇਹ ਨਾਦਰਸ਼ਾਹੀ ਸਰਕਾਰ ਆ, ਕਰੋੜਪਤੀਆਂ ਦੀ ਸ਼ਿਕਾਰ ਸਰਕਾਰ ਆ, ਲੋਕਾਂ ਨਾਲ ਝੂਠੇ ਵਾਅਦੇ ਤੇ ਲਾਰੇ ਤੇ ਗਰੰਟੀਆਂ ਦੇ ਕੇ ਇਹ ਆਪਣੀ ਸੱਤਾ ਤੇ ਖਿਆਲੀ ਇਹਨਾਂ, ਲੇਕਿਨ ਇਹਨਾਂ ਕੰਮ ਦੱਸੋ ਹੱਸਾ ਕੀ ਕੀਤਾ। ਹੁਣ ਉਹਨਾਂ ਨੇ ਇਹਨਾਂ ਨੂੰ ਕਿਹਾ ਇਹ ਰਾਮ ਰਾਜ ਨਹੀਂ, ਇਹ ਰਾਵਣ ਰਾਜ ਆ, ਅਸੀਂ ਸੋਚਿਆ ਸੀ ਵੀ ਬਦਲਾਓ ਆਊਗਾ, ਬਦਲਾਅ ਦੇ ਨਾਂ ਤੇ ਆਵਾਂਗੇ ਤੇ ਕੋਈ ਸਾਨੂੰ ਸੁੱਖ ਮਿਲੂਗਾ। ਅੱਜ ਪ੍ਰੋਪਰਟੀ ਡੀਲਰ ਜਿਹੜੇ ਲੋਕ ਨੇ ਉਹਨਾਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਪੈ ਰਹੇ, ਇਸ ਕਰਕੇ ਅਸੀਂ ਇਹਨਾਂ ਦੇ ਮੁਰਦਾਬਾਦ ਕਹਿੰਦੇ ਹਾਂ ਇਹਨਾਂ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ, ਤੇ ਇਹਨਾਂ ਦੇ ਪੁਤਲੇ ਜਲਾ ਕੇ ਆਪਣੇ ਜਿਹੜੇ ਦਸਹਿਰੇ ਦੇ ਵਾਲੇ ਦਿਨ ਅਸੀਂ ਆਪਣਾ ਰੋਸ ਪ੍ਰਗਟ ਕਰ ਰਹੇ ਸੀ। ਬਿਲਕੁਲ, ਤੁਸੀਂ ਰੇਤੇ ਦੀ ਵੀ ਗੱਲ ਕੀਤੀ ਇਸ ਮੌਕੇ, ਤਾਂ ਰੇਤ ਮਾਫੀਆ ਨੂੰ ਖਤਮ ਕਰਨ ਦੀ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਬਹੁਤ ਵੱਡੇ ਐਲਾਨ ਕੀਤੇ ਗਏ ਸੀ ਕਿ ਇਹ ਮਾਫੀਆ ਅਸੀਂ ਖਤਮ ਕਰਾਂਗੇ, ਤੇ ਉਹਨਾਂ ਨੇ ਕਿਹਾ ਸੀ ਕਿ ਇੱਕ ਵਧੀਆ ਤਰ੍ਹਾਂ ਨਾਲ ਜਿਹੜੀ ਪਾਲਿਸੀ ਬਣਾ ਕੇ ਜਿਹੜੀ ਇਸ ਤੋਂ ਜਿਹੜੀ ਇਨਕਮ ਜਿਹੜੀ ਆ ਉਹ ਵਧੀਆ ਹੋਊਗੀ। ਸੋ ਇਹ ਸਾਰੇ ਸੁਧਾਰ ਤੇ ਇਹ ਸਾਰੇ ਲੋਕਾਂ ਨੂੰ, ਜਿਹੜੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਸੁਪਨੇ ਦਿਖਾਏ ਗਏ ਸੀ ਕਿ ਸਾਡੇ ਜਿਹੜੇ ਮੁਸ਼ਕਲਾਂ ਅਸੀਂ ਆਉਂਦਿਆਂ ਹੀ ਹੱਲ ਕਰ ਦੇਣੀਆਂ, ਪਰ ਹੁਣ ਰੇਤ ਮਹਿੰਗੀ ਸਸਤੀ ਤਾਂ ਕੀ ਮਿਲਣੀ ਆ, ਮਿਲ ਹੀ ਨਹੀਂ ਰਹੀ ਲੋਕਾਂ ਨੂੰ ਰਾਜਸਥਾਨ21,000 crore ਰੁਪਇਆ ਰੇਤੇ ਤੋਂ ਲੈ ਜਾਣਾ, ਲੇਕਿਨ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਸਾਡੇ ਸੁਖਵਿੰਦਰ ਸਿੰਘ ਸੁੱਖ ਸਰਕਾਰੀਆ ਜਿਹੜੇ ਇਸ ਮਹਿਕਮੇ ਦੇ ਮੰਤਰੀ ਬਣੇ ਸੀਗੇ, ਉਹ ਕਹਿੰਦੇ ਜੀ ਬੜੀ ਮੁਸ਼ਕਲ ਨਾਲ ਮੈਂ 300 ਤੋਂ 500 crore ਬੜਾ ਖਿੱਚ ਖਿਚਾ ਕੀਤਾ ਸੀਗਾ, ਮੈਂ ਉਹਨੂੰ 1,000 crore ਦੇ ਖਾਲੇ ਛੱਡਣਾ ਚਾਹੁੰਦਾ ਸੀ, ਲੇਕਿਨ ਨਹੀਂ, ਪੇਸ਼ ਨਹੀਂ ਸੀ ਜਾਂਦੀ ਉੱਥੇ। ਉਹਦੇ ਵਿੱਚ ਕੁਛ ਉਹਨਾਂ ਇਹ ਵੀ ਗੱਲ ਕਹੀ ਵੀ ਮੈਂ ਇਹ ਗੱਲ ਤੋਂ ਇਨਕਾਰ ਨਹੀਂ ਕਰਦਾ ਵੀ ਦੁਰਵਰਤੋਂ ਹੁੰਦੀ ਸੀ, ਇੱਕ ਮੰਤਰੀ ਨੇ ਤੇ ਆਰਡਰ ਕਰਨੇ ਤੇ ਰੋਕਣ ਵਾਲੇ ਵੀ ਕਹੀ, ਤੇ ਇਹਨੂੰ ਮਤਲਬ ਇਹਨੂੰ ਵਰਤਣ ਵਾਲੇ ਵੀ ਕਹੀ, ਇਸ ਕਰਕੇ ਫਿਰ ਵੀ ਮੈਂ ਕੁਛ ਆਪਣੀਆਂ ਰੋਕਾਂ ਲਾ ਕੇ ਕਿਸੇ ਤਰੀਕੇ ਨਾਲ ਇਹਨੂੰ 500 crore ਤੇ ਲੈ ਗਿਆ ਸਾਂ। ਵੱਧ ਤੋਂ ਵੱਧ ਬਹੁਤੀ ਖਿੱਚ ਤੂੰ ਕਰਕੇ ਤੁਸੀਂ 1,000 crore ਤੇ ਲੈ ਦਿਓ, ਲੇਕਿਨ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਰੇਤਾ ਤੋਂ ਹੀ ਅਸੀਂ ਜਿਹੜਾ ਵਾ ਬਕਾਇਦਾ ਤੌਰ ਤੇ 21,000 crore ਰੁਪਇਆ ਪੈਦਾ, 20,000 crore ਰੁਪਇਆ ਕੀ ਪਾਸੇ ਦਾ ਕਰ ਲੈਣਾ। ਉਹਨਾਂ ਦਾ ਫੰਡਾ ਕੀ ਸੀ? ਫੰਡਾ ਇਹ ਸੀ, ਉਹ ਕਹਿੰਦੇ ਸੀ 1,000 crusher ਹੈ ਪੰਜਾਬ ਦੇ ਵਿੱਚ, ਹਰ ਰੋਜ਼ 1,00,000 truck ਬਲੀ ਦਾ ਨਿਕਲਦਾ ਉੱਥੋਂ, ਹਰ ਟਰੱਕ ਤੇ 600 rupees ਜਿਹੜੇ ਉਹ ਟੈਕਸ ਲਿਆ ਜਾਂਦਾ ਵਾ, ਤੇ ਹਰ ਰੋਜ਼ 60 crore ਇਹ ਟੈਕਸ ਇਕੱਠਾ ਕੀਤਾ ਜਾਂਦਾ, ਤੇ ਮਹੀਨੇ ਦਾ 1,800 crore ਹੁੰਦਾ ਤੇ ਸਾਲ ਦਾ 21,600 crore ਬਣਦਾ। ਇਸੇ ਤਰ੍ਹਾਂ ਉਹਨਾਂ ਦਾ ਇਹ ਸੀ ਕਿ ਇੱਕ ਬਲੀ ਦੇ ਟਰੱਕ ਪਿੱਛੇ 3 truck ਰੇਤੇ ਨਿਕਲਦੇ ਆ, ਇੱਕ ਦੇ 3,00,000 truck ਰੇਤੇ ਦੇ ਨਿਕਲਦੇ ਆ, ਤੇ ਇੱਕ ਟਰੱਕ ਦੇ ਪਿੱਛੇ 4,000 rupees ਇਹ ਗੁੰਡਾ ਟੈਕਸ ਲੈਂਦੇ ਆ, ਹਰ ਰੋਜ਼ 120 crore ਬਣਦਾ ਵਾ, ਤੇ ਹਰ ਮਹੀਨੇ 3,600 crore ਬਣਦਾ, ਤੇ ਹਰ ਸਾਲ 43,200 crore ਬਣਦਾ ਵਾ। ਪਰ ਕੇਜਰੀਵਾਲ ਸਾਹਿਬ ਤੁਸੀਂ ਇੰਨਾ ਕਹਿੰਦੇ, ਇਹਨੂੰ ਅੱਧਾ ਕਰਕੇ ਵਿਖਾ ਦਿਓ, ਅੱਧਾ ਨੀ ਤੁਸੀਂ ਚੌਥਾ ਕਰਕੇ ਵਿਖਾ ਦਿਓ, ਤੇ ਅਸੀਂ ਕਹਾਂਗੇ ਤੁਸੀਂ ਬੜੀ ਵੱਡੀ ਪ੍ਰਾਪਤੀ ਕਰ ਲਈ। ਇਸੇ ਤਰ੍ਹਾਂ ਸ਼ਰਾਬ ਦੀਆਂ ਬੜੀਆਂ ਗੱਲਾਂ ਕੀਤੀਆਂ ਸੀ ਉਹਨਾਂ ਨੇ, ਟਰਾਂਸਪੋਰਟ ਦੀਆਂ ਗੱਲਾਂ ਕੀਤੀਆਂ ਸੀ, ਇਹ ਸਾਰਾ ਮਿਲਾ ਕੇ ਜਿਹੜੀ ਉਹਨਾਂ ਕੈਲਕੂਲੇਸ਼ਨ ਕੀਤੀ ਸੀ, ਉਹ ਕਹਿੰਦੇ ਸੀ 1,00,000 crore ਸੀ ਸ਼ਰਾਬ ਤੋਂ, ਰੇਤਾ ਤੋਂ, ਬਜਰੀ ਤੋਂ ਤੇ ਟਰਾਂਸਪੋਰਟ ਤੋਂ ਲੈ ਸਕਦੇ, ਜੇ 1,00,000 crore ਤੁਸੀਂ ਇੱਥੋਂ ਇਕੱਠਾ ਕਰ ਲਓ ਤੇ ਫਿਰ ਤੇ ਪੰਜਾਬ ਦੇ ਵਾਹੇ ਨਿਆਰੇ, ਪੰਜਾਬ ਜਿਹੜਾ ਵਾ ਵਾਕਈ ਅਮੀਰ, ਫਿਰ ਗਰੀਬ ਸੂਬਾ ਨਹੀਂ ਰਹਿ ਜਾਂਦਾ।
लेकिन छिया महीनों के जी उन्होंने देन वो सामने है। अज की डेट के हाई कोर्ट ने बकायदा तौर पर जी पेश हुई साड़ी आर्मी के अधिकारी पेश हुए बीएसपी के पेश हुए बसपा बीएसपी के पेश हुए तो हूँ साड़ी जी नैशनल से नैशनल हाईवे आ नैशनल हाईवे अथॉरिटी ऑफ इंडिया वो भी शामिल हो गई है। उन्होंने भी कहा कि नजायज तरीके रेत कढ़ी जाती है तो यह जे बंद ना की गई तो किसी वे भी दरिया की तुसीबन टुट सकता तो पंजाब जरा वा सारा पानी पानी हो सकता। बी एस पी तो आर्मी तो इतों तक गल कही थी भी साढ़े मोर्चे जोड़े उन्होंने तिरना आ गए जे मोर्चे साढ़े डिग पे तो असं तो सरहद रियासी किमें करा हाई कोर्ट के पंजाब सरकार सही तरीके अपना केस तरीक पेश कर सकी तो सरकार हाई कोर्ट ने रोक लाती उ दो डिस्ट्रिक्ट जोड़े है अमृतसर पठानकोट गुरदासपुर किसी रेट नहीं कटी है हूं तो सरकारी तौर पर वैसे ही रेट बंद आज की डेट के रेत बकायदा तौर पर राजस्थान तो लाल रेत आ रही है मैं नहीं कह रहा आ जिहड़ा विधानसभा का इजलास होया उहदे विच विरोधी धिर दे आगू प्रताप सिंह बाजवा उन्होंने कहा कि सरकार रेत बारे अपनी नीति स्पष्ट करे अज दूजे सिंगां तो रेत आ रही है ते 8000 दी सैकड़ा च पिंडी आ 8000 रुपए सैकड़ा जिहड़ी 1500 रुपए जां 2000 रुपए सैकड़ा पैंदी सी अज 8000 नूं पैंदी है ते काम किवें चलणगे जे काम नहीं चलने तो इस वे जो मजदूर आहले बैठे ने राजमिस्त्री वेले बैठे लकड़ के मिस्त्री वेले बैठे तो पंजाब से जरा वैसे बर्बादी कंधे से बैठा कहते खुशहाली बनाओगे 20,000 बंदे रुजगार देता वा भाई वह रुजगार तुम अपने लैवल से कोई तरदर नहीं किया पहली सरकार वे जेडे बंद इंटरव्यू हो चुकी थी टेस्ट हो चुका नियुक्ति पत्र दे के सिर्फ अपनी पिठा पे थापड़ी जाने थापड़ी जो कोई तराज नहीं सन पंजाब के लोग मैं तुम यह दसदा जी पंजाब के सियासी तौर पर अवेयरनेस बाकी सारे सूबे ने चाहती है जिसकी बदौलत भावे इन्हें एक अपना मंत्री बली का बखरा बनाया जिसकी अज तक कोई आडियो नहीं पेश कर सके कुछ भी नहीं पेश सके कि असं जी संगरूर इलेक्शन जित जाएंगे लेकिन बड़ी बुरी तरह हारे उत्थे इलेक्शन जिन्हों उतो देख लेना चाहते थे पंजाब के लोगों की जी तस्वीर किस प्रकार की लेकिन नहीं तो हम लोग सड़क से आने तैयार बैठे आ जरा इन्होंने पुतले साड़े गए ने इतने अमृतसर के अच्छ बकायदा तौर पर केजरीवाल से भगवंत मान से इंद्रवी डिजर का वो मजदूर भी शामिल हुए प्रॉपर्टी डीलर इन्होंने भुखे मर गए साड़ा कुछ सोचो अच्छी की करना वा इस करके सरकार जी अज हर हर फ्रंट से फिर ही लगती है सिर्फ तो सिर्फ कल ही करप्शन नत्थ पा के जरा वा वो बिल्कुल कामयाब नहीं हो सकती अज जे कारपोरेशन है कि जोड़े सरकारी प्लाट से किन्ने अफसर के ना आ रहे दो फर के सारे अंदर है मत किसी की तुहाडा अपना एक एम एल ए जिदिया जिड़िया जिन्हें अपन नजायज कलोनिया कट के वेचिया ने कार्रवाई कर रहे हो तो 20,000 करोड़ रुपया मिल जूगा उस वे टैक्स मिल जूगा जुर्माना मिल जूगा तेन माड़ा मोटा 100 जूगा लेकिन वह काम नहीं करना गड्डिया मछिया फाड़िया वा किसी मगरमच्छ नू हाथ पा के कोई नवा छापा नहीं छेड़ना जी बिल्कुल सर असं देखते हैं कि अजकल गैंगस्टर वालों भी धमकियां मिल रही ने उद्योगपतियों भी देखते हैं असं आए दिन खबर हो जाए हूँ बीते दिन जो रोपड़ से किसी जी धमकी मिली सी जो फरौती मंगी सी अजे केस बहुत सामने आ रहे ने सलमान खान तो भी खबर आ रही कि उसनु भी जो धमकी दी है हूं तो जो एक वे उद्योगपति अंबानी उसनु भी जो धमकी का मामला जो सामने आया बिल्कुल जी बिल्कुल मुकेश अंबानी का एक सर एसएन रिलायंस फाउंडेशन इंडिया ये चेयरमैन ने मुकेश अंबानी यह हॉस्पिटल बड़ा तकड़ा उत्थे बॉम्बे लैंडलाइन से फोन आया वा भी यह अंबानी परिवार को खत्म कर दिता जाऊगा तो हॉस्पिटल बढ़ा दिता जाऊगा
ਜੇ ਏਡੇ ਏਡੇ ਵੱਡੇ ਪਰਿਵਾਰ ਵੀ ਸੇਫ ਨਹੀਂ ਹੈਗੇ ਤੇ ਆਮ ਆਮ ਵਿਅਕਤੀ ਦੀ ਜਿਹੜੀ ਸੇਫਟੀ ਕਿੱਥੋਂ ਹੋ? ਕਿਉਂ ਇਹ ਧਮਕੀਆਂ ਹੁੰਦੀਆਂ? ਇਹਦੇ ਪਿੱਛੇ ਕੌਣ ਨੇ? ਜੇ ਤੇ ਕੋਈ ਵੱਡਾ ਬੰਦਾ ਤੇ ਕੋਈ ਕਾਰਵਾਈ ਹੋ ਜੂਗੀ, ਤੁਹਾਨੂੰ ਪਤਾ ਹੋਏਗਾ। ਇੱਕ ਪਹਿਲਾਂ ਇਹਨਾਂ ਦੇ ਘਰ ਦੇ ਕੋਲੋਂ ਜਿਹੜੀ ਸੀ ਕੁਛ ਛੜੀਆਂ ਪੜੀਆਂ ਗਈਆਂ ਸੀ ਗਰੂਪ ਦੀਆਂ, ਉਹਦੇ ਵਿੱਚ ਇੱਕ ਮੰਤਰੀ ਵੀ ਅੰਦਰ ਸੀ, ਜ਼ਮਾਨਤ ਹੋਣ ਪਈ। ਇਸੇ ਤਰ੍ਹਾਂ ਹੋਰ ਵੀ ਬੰਦੇ ਫੜੇ ਗਏ ਸੀ ਉਸ ਕੇਸ ਦੇ ਵਿੱਚ। ਵੱਡੇ ਬੰਦੇ ਨੂੰ ਤਾਂ ਮਿਲ ਜੂਗੀ, ਆਮ ਬੰਦੇ ਸਧਾਰਨ ਬੰਦੇ ਨੂੰ ਨਿਆਂ ਕਿੱਥੋਂ ਮਿਲਣਾ? ਜੇ ਪੰਜਾਬ ਦੇ ਮੁੱਖ ਮੰਤਰੀ ਦੀ ਪਤਨੀ ਨੂੰ ਠੱਗੀ ਵੱਜ ਸਕਦੀ ਆ 23 ਲੱਖ ਦੀ, ਤੇ 24 ਘੰਟਿਆਂ ਵਿੱਚ ਪੰਜਾਬ ਪੁਲਿਸ ਬੰਦੇ ਵੀ ਫੜ ਲੈਂਦੀ ਆ ਤੇ ਪੈਸੇ ਵੀ ਵਾਪਸ ਹੋ ਜਾਂਦੇ ਆ। ਉੱਥੇ ਹੀ ਇੱਕ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਦੀ ਬੇਟੀ ਦੇ ਖਾਤੇ ਚ ਪੈਸੇ ਨਿਕਲ ਜਾਂਦੇ ਤੇ ਉਹਦੇ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ। ਇਸ ਕਰਕੇ ਮੇਰਾ ਕਹਿਣ ਤੋਂ ਭਾਵ ਆ ਕੋਈ ਵੱਡੇ ਬੰਦੇ ਤੇ ਇਨਸਾਫ ਮਿਲ ਜੂਗਾ। ਧਮਕੀਆਂ ਦਾ ਸਿਲਸਿਲਾ ਲਗਾਤਾਰ ਜਾਰੀ। ਤੁਸੀਂ ਵੇਖੋ ਨਾ, ਸਿੱਧੂ ਮੂਸੇਵਾਲ ਦੇ ਜਿਹੜੇ ਮਾਂ ਪਿਓ ਨੇ, ਇੱਕ ਤੇ ਉਹਨਾਂ ਪੁੱਤ ਗਵਾਇਆ, ਪੁੱਤ ਗਵਾਉਣ ਤੋਂ ਬਾਅਦ ਹੁਣ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਚੁੱਪ ਕਰਕੇ ਬਹਿ ਜਾ, ਫਿਰ ਤੁਹਾਡਾ ਵੀ ਉਹ ਛਤਰਾਂਗੇ। ਕਿੱਥੇ ਨੇ ਸਾਡੀਆਂ ਸਿਕਿਉਰਿਟੀ ਫੋਰਸਿਸ? ਕਿੱਥੇ ਆ ਸਾਡੀ ਇੰਟੈਲੀਜੈਂਸ? ਕਿਉਂ ਨੀ ਪ੍ਰੋਪਰ ਕਾਰਵਾਈ ਕੀਤੀ ਜਾਂਦੀ? ਇਸ ਕਰਕੇ ਉਹ ਅਵਾਮੀ ਪਰਿਵਾਰ ਨੂੰ ਧਮਕੀ ਆਈ ਆ। ਮੈਂ ਤੁਹਾਨੂੰ ਦੱਸਦਿਆਂ ਜੀ, ਕਵਿਤਾ ਜੀ, ਬੰਬੇ ਦੇ ਵਿੱਚ ਇੱਕ ਟਾਟਾ ਵਾਲਿਆਂ ਦਾ ਹੋਸਪਿਟਲ ਆ ਜੀ। ਟਾਟਾ ਵਾਲਿਆਂ ਦਾ ਹੋਸਪਿਟਲ ਆ, ਉਹ ਕੈਂਸਰ ਹੋਸਪਿਟਲ। ਕੈਂਸਰ ਹੋਸਪਿਟਲ ਦੇ ਤੁਸੀਂ ਇਹ ਵੇਖ ਲਓ, ਉੱਥੇ 2 ਗੇਟ ਨੇ, ਇੱਕ VIP ਗੇਟ ਆ, ਇੱਕ ਆਮ ਗੇਟ। ਆਮ ਗੇਟ ਵਾਲਾ ਜਿਹੜਾ ਮਰੀਜ਼ ਤੇ ਉੱਥੇ ਕੈਂਸਰ ਦੀ ਦਵਾਈ ਲੈਣ ਜਾਂਦਾ, ਡਾਕਟਰ ਸਾਰੇ ਉਹੀ ਚੱਕਰ ਦੇ ਨਾਲ, ਕੋਈ ਫਰਕ ਨਹੀਂ ਹੈਗਾ ਜੀ। ਵਾਰੀ ਵਾਰੀ ਭਾਵੇਂ VIP ਹੈ, ਜਿਹੜੇ VIP, ਇੱਕ ਜੇ ਉਹ ਆਮ ਸਧਾਰਨ ਬੰਦਾ, ਦੂਜਾ VIP ਆ ਜਾਊਗਾ, ਤੀਜਾ ਕੋਈ ਸਧਾਰਨ, ਇਹਦੀ ਗੱਲ VIP ਦੀ ਵੱਖਰੀ ਹੋਊਗੀ ਨਾ। ਡਾਕਟਰ ਨੇ ਉਸੇ ਨੇ ਚੈੱਕ ਕਰਨਾ, VIP ਆਪਣੀ ਫੀਸ ਦੇ ਕੇ ਚੈੱਕ ਕਰਾਊਗਾ, ਜਿਹੜਾ ਸਧਾਰਨ ਵਿਅਕਤੀ ਉਹਨੂੰ ਫ੍ਰੀ ਦਵਾਈ ਮਿਲੇਗੀ, ਫ੍ਰੀ ਚੈੱਕ ਹੋਏਗਾ। ਇਹੋ ਜਿਹੇ ਹੋਸਪਿਟਲ ਬਹੁਤ ਘੱਟ ਨੇ। ਅੰਬਾਨੀਆਂ ਦੇ ਹੋ ਸਕਦਾ ਕਿ ਹੋਸਪਿਟਲ ਇਸ ਪ੍ਰਕਾਰ ਦਾ ਹੋਵੇ, ਇਹਦੇ ਬਾਰੇ ਮੈਨੂੰ ਜਾਣਕਾਰੀ ਕੋਈ ਨਹੀਂ। ਜੇ ਹੋਸਪਿਟਲ ਨੂੰ ਅਡਾਉਣ ਦੀ ਧਮਕੀ ਮਿਲੀ ਹੈ ਤੇ ਫਿਰ ਪੁਲਿਸ ਨੇ ਕੇਸ ਤੇ ਦਰਜ ਕਰ ਲਿਆ ਵਾ, ਅਗਲੀ ਕਾਰਵਾਈ ਪੁਲਿਸ ਕੀ ਕਰਦੀ, ਇਹ ਕੋਈ ਜਾਣਕਾਰੀ ਨਹੀਂ ਜੀ। ਬਿਲਕੁਲ ਸਰ, ਬੀਤੇ ਦਿਨਾਂ ਵਿੱਚ ਜਿਹੜੀ ਕੁਝ ਸੁਰੱਖਿਆ ਕੁਝ ਲੋਕਾਂ ਦੀ ਜਿਹੜੀ ਆ ਉਹ ਵਿਦਰੋਅ ਕੀਤੀ ਗਈ ਸੀ, ਤੇ ਇਸ ਤੇ ਕਾਫੀ ਹੰਗਾਮਾ ਵੀ ਹੋਇਆ ਸੀ। ਉਹਦੇ ਵਿੱਚ ਇੱਕ ਸਿੱਧੂ ਮੂਸੇਵਾਲਾ ਵੀ ਸਨ, ਜਿਹਦੇ ਸੁਰੱਖਿਆ ਵਾਪਸ ਲਈ ਗਈ ਸੀ, ਤੇ ਸਮਝ ਜਾਂਦਾ ਕਿ ਸਾਰੀ ਘਟਨਾ ਜਿਹੜੀ ਉਸੇ ਤੋਂ ਉਸੇ ਕਰਕੇ ਜਿਹੜੀ ਹੋਈ ਸੀ। ਤੇ ਉਹਨਾਂ ਦੇ ਵਿੱਚ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੀ ਸਨ, ਜਿਹਨਾਂ ਦੀ ਸੁਰੱਖਿਆ ਵਾਪਸ ਲੈ ਲਈ ਗਈ ਸੀ, ਪਰ ਉਹਨਾਂ ਨੇ ਬਾਅਦ ਵਿੱਚ ਸੁਰੱਖਿਆ ਲੈਣ ਤੋਂ ਇਨਕਾਰ ਕਰ ਦਿੱਤਾ ਸੀਗਾ। ਤੇ ਹੁਣ ਜਗਦੀਪ ਸਿੰਘ ਛਿੰਦਾ ਉਹਨਾਂ ਦਾ ਬਿਆਨ ਆਉਂਦਾ ਹੈ ਕਿ ਸੁਰੱਖਿਆ ਦੇ ਵਿੱਚ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ ਸੁਰੱਖਿਆ ਵਿੱਚ ਨਿਹੰਗ ਸਿੰਘ ਜਿਹੜੇ ਉਹ ਲਗਾਏ ਜਾਣੇ ਚਾਹੀਦੇ ਨੇ। ਬਿਲਕੁਲ ਜੀ, ਝਿੰਡਾ ਸਾਹਿਬ ਆਪਣੀ ਸਮਝ ਦੇ ਮਾਲਕ ਨੇ, ਆਪਣੀ ਸੋਚ ਦੇ ਮਾਲਕ ਨੇ। ਉਹ ਕਹਿੰਦੇ ਤੇ ਹੈਗੇ ਨਿਹੰਗ ਸਿੰਘ ਲਾ ਦਿਓ, ਤੇ ਨਿਹੰਗ ਸਿੰਘ ਜਦੋਂ ਸਾਡੇ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ ਉਦੋਂ ਕਿੱਥੇ ਸੁੱਤੇ ਸੀ? ਉਦੋਂ ਤਾਂ ਨਿਹੰਗ ਸਿੰਘ ਨੂੰ ਲੱਭਿਆ, ਬਲੈਕ ਥੰਡਰ ਹੋਇਆ ਉਦੋਂ ਕਿੱਥੇ ਗਏ ਸੀਗੇ? ਪੰਜਾਬ ਚ ਇੰਨੇ ਹਾਲਾਤ ਖਰਾਬ ਰਹੇ, ਉਦੋਂ ਨਿਹੰਗ ਸਿੰਘ ਕਿੱਥੇ ਗਏ ਸੀਗੇ? ਪਰ ਮੈਂ ਝਿੰਡਾ ਸਾਹਿਬ ਨੂੰ ਕਹਿ ਦਿਆਂ, ਜਿਹੜੇ ਨਿਹੰਗ ਸਿੰਘ ਇਹ ਲੱਭ ਰਹੇ ਨਾ ਅਕਾਲੀ ਫੂਲਾ ਸਿੰਘ ਦੇ ਟਾਈਮ ਦੇ, ਹੁਣ ਉਹ ਨਿਹੰਗ ਸਿੰਘ ਨਹੀਂ ਹੈਗੇ। ਉਹ ਤੇ ਕਹਿੰਦੇ ਸੀ ਭਾਈ ਅਸੀਂ ਅਰਦਾਸ ਕਰਕੇ ਤੁਰ ਪਏ ਹਾਂ, ਹੁਣ ਅਸੀਂ ਪਿੱਛੇ ਨਹੀਂ ਹਟਾਂਗੇ। ਹੁਣ ਕਹਿੰਦੇ ਤੁਸੀਂ ਅਰਦਾਸ ਕਰੋ ਨਾ ਕਰੋ, ਅਸੀਂ ਆਪਣੀ ਮਰਜ਼ੀ ਦਾ ਕੰਮ ਕਰਾਂਗੇ। ਆਹ ਜਿਹੜਾ ਹੁਣ ਨਿਹੰਗ ਸਿੰਘ ਸਾਡੇ ਖਾਈ ਪੀ ਜਾਂਦੇ ਨੇ ਆ, ਭਾਲੂ ਭੰਗ ਪੀਤੀ ਜਾਂਦੇ ਆ, ਉਹ ਸਾਡੇ ਗਿੱਠ ਚ ਨਹੀਂ ਹੈਗੇ। ਜਿੱਥੇ ਮਰਜ਼ੀ ਰਗੜੇ ਲਾ ਤੇ ਜਾ ਕੇ ਕਬਜ਼ਾ ਕਰ ਲਿਆ, ਤੁਹਾਨੂੰ ਪਤਾ ਹੋਏਗਾ ਵੀ ਬਟਾਲੇ ਦੇ ਵਿੱਚ ਇੱਕ ਆਰਮੀ ਚ ਕਰਨਲ ਸੀਗਾ ਜਗਦੀਪ ਸਿੰਘ ਨਾਂ ਸੀ ਉਹਦਾ, ਉਹਦੀ ਕੋਠੀ ਸੀਗੀ ਨਿਹੰਗ ਸਿੰਘ ਜਾਂ ਗਾਂ ਵਾਲੇ ਨਿਹੰਗ ਤੁਰੇ ਫਿਰਦੀ ਆ, ਪੰਗਾ ਪਾ ਕੇ ਬੈਠੇ ਬਕਾਇਦਾ ਤੌਰ ਤੇ ਆਪਣੇ ਰਾਧਾ ਸਵਾਮੀ ਦਾ। ਇਹਨਾਂ ਨੇ ਕੀ ਕੀਤਾ, ਉਹ ਕੋਠੀ ਖਾਲੀ ਸੀ, ਜਿੰਦਰਾ ਤੋੜਿਆ ਤੇ ਅੰਦਰ ਵੜ ਕੇ ਅੰਦਰ ਜਾ ਕੇ ਭੰਗ ਨਿਕਲ। ਉਹਨਾਂ ਦਾ ਫਾਦਰ ਜਿਹੜਾ ਸੀ ਉਹ ਰਿਟਾਇਰਡ ਹੈਗਾ ਸੀ, ਹੈਡ ਮਾਸਟਰ, ਉਹਨੂੰ ਪਤਾ ਲੱਗਾ, ਉਹ ਆਇਆ, ਉਹ ਕਹਿੰਦਾ ਬਾਬਾ ਜੀ ਇਹ ਤੇ ਸਾਡਾ ਮਕਾਨ ਹੈ, ਸਾਡੀ ਕੋਠੀ ਹੈ, ਤੁਸੀਂ ਕਿਵੇਂ ਅੰਦਰ ਵੜ ਗਏ? ਉਹ ਕਹਿੰਦਾ ਬਸ ਬਾਬੇ ਆ ਗਏ ਆ ਗਏ, ਤੁਸੀਂ ਆਪਣਾ ਕੰਮ ਕਰੋ, ਉਸਨੂੰ ਆਪਣਾ ਕੰਮ ਕਰਨ ਦਿਓ। ਉਸ ਕਰਨਲ ਨੇ ਤਤਕਾਲ ਉਸੇ ਵੇਲੇ SSP ਨਾਲ ਗੱਲ ਕੀਤੀ, IG ਨਾਲ ਗੱਲ ਕੀਤੀ, DG ਨਾਲ ਗੱਲ ਕੀਤੀ, ਕਿਸੇ ਨੇ ਉਹਨਾਂ ਨਿਹੰਗ ਨੂੰ ਬਾਹਰ ਨਹੀਂ ਕੱਢਿਆ।
ਇਹੋ ਜਿਹੇ ਕੰਮ ਕਰਦੇ ਜਾਂਦੇ ਤੇ ਮੁੜ ਕੇ ਕੀਤਾ ਕਿ ਫਿਰ ਗੁਰਦਾਸਪੁਰ ਤਿਬੜੀ ਕੈਂਟਾ ਉਹਨੇ ਉੱਥੇ ਆਪਣੇ ਕਰਨਾ ਨਾਲ ਗੱਲ ਕੀਤੀ ਭਾਈ ਆਹ ਮੇਰਾ ਮਕਾਨ ਤੇ ਕੁਛ ਕਰੋ ਉਹ ਫਿਰ ਫੌਜੀ ਦੋ ਗੱਡੀਆਂ ਭਰ ਕੇ ਉੱਤੇ ਐਲਰਜੀ ਬੀਲ ਕੇ ਆ ਗਏ ਨਿੱਗਾਂ ਨੂੰ ਕਹਿੰਦੇ ਬੰਦਿਆਂ ਨੂੰ ਭਾਈ ਇਹ ਕੋਠੀ ਸਾਡੀ ਹੈ ਸਾਡੇ ਕਰਨੇਲ ਦੀ ਹੈ ਇਹਦੇ ਬੰਦਿਆਂ ਨੂੰ ਖਾਲੀ ਕਰ ਦਿਓ ਤੁਹਾਡੀ ਬੜੀ ਮਿਹਰਬਾਨੀ ਜੇ ਨਹੀਂ ਇੱਕ ਚੁੱਕ ਚੁੱਕ ਬਾਅਦ ਸੁੱਟਣੇ ਪੈਣੇ ਤੇ ਜੋ ਨਿਹੰਗਾਂ ਨੇ ਵੇਖੀਆਂ ਕਿ ਬੜੀਆਂ ਬੜੀਆਂ ਬੰਦੂਕਾਂ ਬੀੜੀਆਂ ਪਈਆਂ ਤੇ ਚੁੱਪ ਕਰਕੇ ਬੀਬੇ ਪੁੱਤਰ ਬਣ ਕੇ ਜਿਹੜੇ ਸੀ ਉਹ ਖਾਲੀ ਕਰਕੇ ਗਾਹ ਚਲੇ ਗਏ ਹੁਣ ਝੀਡਾ ਸਾਹਿਬ ਤੁਸੀਂ ਕਿਹੜੇ ਝੰਗਾਂ ਦੀ ਗੱਲ ਕਰਦੇ ਹੋ ਕਿ ਜਿਹੜੇ ਇਹਨਾਂ ਦੇ ਸੈਕਟਰ ਚਲਾਏ ਜਾਂਦੇ ਚਲੋ ਖੈਰ ਉਹਨਾਂ ਦੀ ਆਪਣੀ ਜਿਹੜੀ ਸੋਚ ਆ ਜਥੇਦਾਰ ਦੇ ਨਾਲ ਜਿਹੜੇ ਉਹ ਸਰਕਾਰੀ ਮੁਲਾਜ਼ਮ ਜਿਹੜੇ ਆ ਖਾਕੀ ਵਰਦੀ ਵਾਲੇ ਨਹੀਂ ਚਾਹੀਦੇ ਇਹ ਬਿਲਕੁਲ ਠੀਕ ਹੈ ਮੈਂ ਹੱਕ ਦਾ ਇਸੇ ਮੰਚ ਤੋਂ ਅਸੀਂ ਕਈ ਵਾਰੀ ਕਹਿ ਚੁੱਕੇ ਹਾਂ ਕਿ ਸੰਗੀਨਾਂ ਦੀ ਛਾਂ ਹੇਠ ਤੁਸੀਂ ਲੁੱਟਮਾਰ ਤੇ ਕਰ ਸਕਦੇ ਹੋ ਕਬਜ਼ੇ ਤਾਂ ਕਰ ਸਕਦੇ ਹੋ ਲੇਕਿਨ ਸੰਗੀਨਾਂ ਦੀ ਛਾਂ ਹੇਠ ਧਰਮ ਪ੍ਰਚਾਰ ਨਹੀਂ ਕੀਤਾ ਜਾ ਸਕਦਾ ਜਥੇਦਾਰ ਸਾਹਿਬ ਕੋਲ ਆਪਣੀ ਜਿਹੜੀ ਉਹ ਟਾਸਕ ਫੋਰਸ ਹੈਗੀ ਆ ਨਿਹੰਗ ਸਿੰਘ ਲਾਉਣੇ ਲਾਜ਼ਮ ਕੋਈ ਗੱਲ ਨਹੀਂ ਵੀ ਨਿਹੰਗ ਸਿੰਘ ਥੋੜੇ ਪਾਉਣਗੇ ਸੋਹਣੇ ਲੱਗਣੇ ਲੱਗ ਜਾਂਦੇ ਲੇਕਿਨ ਨਿਹੰਗ ਸਿੰਘ ਉਹ ਲਾਇਓ ਜਿਹਨਾਂ ਨੂੰ ਕੋਈ ਥੋੜੀ ਬਾਤੀ ਸਿੱਖ ਧਰਮ ਦੀ ਗੁਰਬਾਣੀ ਦੀ ਸਿੱਖ ਇਤਿਹਾਸ ਦੀ ਨੌਲੇਜ ਬੜੇ ਬੜੇ ਬੰਦੇ ਮਿਲ ਜਾਂਦੇ ਇਹੋ ਜਿਹੇ ਲੇਕਿਨ ਝੀਡਾ ਸਾਹਿਬ ਦੀ ਗੱਲ ਤੇ ਠੀਕ ਆ ਕਿ ਸਰਕਾਰੀ ਜਿਹੜੇ ਕਰਮਚਾਰੀ ਆ ਉਹ ਲੈਣ ਦੀ ਲੋੜ ਨਹੀਂ ਨਿਹੰਗ ਸਿੰਘ ਨੇ ਸਿੱਖ ਚਲਾ ਜੀ ਬਿਲਕੁਲ ਉਧਰ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਸ਼੍ਰੋਮਣੀ ਕਮੇਟੀ ਦੇ ਵੱਲੋਂ SCPC ਵੱਲੋਂ ਚਾਹੇ ਅਕਾਲੀ ਦਲ ਦੇ ਵੱਲੋਂ ਹਰਿਆਣਾ ਕਮੇਟੀ ਦਾ ਜਿਹੜਾ ਉਹ ਵਿਰੋਧ ਕੀਤਾ ਜਾ ਰਿਹਾ ਹੈ ਤੇ ਉੱਥੇ ਪ੍ਰਚਾਰ ਕਈ ਜਿਹੜਾ ਇਹ ਵੀ ਕਰ ਰਹੇ ਨੇ ਕਿ ਅਕਾਲੀ ਦਲ ਜਿਹੜਾ ਆਪਣਾ ਵਕਾਰ ਗਵਾ ਚੁੱਕਿਆ ਆ ਉਹ ਹੁਣ ਵਕਾਰ ਦੇ ਲਈ ਹੀ ਉਹ ਸ਼੍ਰੋਮਣੀ ਕਮੇਟੀ ਦਾ ਸਹਾਰਾ ਜਿਹੜਾ ਉਹ ਲੈ ਰਿਹਾ ਜਿਹੜੇ ਸਰਦਾਰ ਰਵੀ ਇੰਦਰ ਸਿੰਘ ਨੇ ਇਹ ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਰਹੇ ਜੀ ਅਕਾਲੀ ਦਲ 1920 ਦੇ ਇੱਕ ਪ੍ਰਧਾਨ ਇਹਨਾਂ ਨੇ ਇੰਨੀ ਗੱਲ ਕਹੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਵੀ ਜਿਹੜੇ ਸੀ ਇਹਨਾਂ ਹਮੇਸ਼ਾ ਸ਼੍ਰੋਮਣੀ ਕਮੇਟੀ ਨੂੰ ਵਰਤਿਆ ਤੇ ਹੁਣ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਆਪਣੀ ਕੋਈ ਹੋਂਦ ਨਹੀਂ ਰਹੀ ਤੇ ਉਹ ਸ਼੍ਰੋਮਣੀ ਕਮੇਟੀ ਦੇ ਕਿਨਾਰਿਆਂ ਤੇ ਚੜ੍ਹ ਕੇ ਜਿਹੜਾ ਸੀ ਆਪਣੀ ਹੋਂਦ ਨੂੰ ਬਰਕਰ ਰੱਖਣ ਦੀ ਕੋਸ਼ਿਸ਼ ਕਰ ਰਹੇ ਲੇਕਿਨ ਉਹ ਕਹਿੰਦੇ ਇਹ ਗਲਤ ਹੈ ਉਹਨਾਂ ਨੇ ਇਹ ਵੀ ਗੱਲ ਕਹੀ ਵੀ ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਆ ਉਹਦਾ ਸਾਨੂੰ ਸਵਾਗਤ ਕਰਨਾ ਚਾਹੀਦਾ ਕਿਉਂ ਕਰਨਾ ਚਾਹੀਦਾ ਵੀ ਜੇ ਹਰਿਆਣੇ ਦੇ ਸਿੱਖ ਆਪ ਗੁਰਧਾਮਾਂ ਦੀ ਸੇਵਾ ਸੰਭਾਲ ਕਰਨਾ ਚਾਹੁੰਦੇ ਸਾਨੂੰ ਇਤਰਾਜ਼ ਚ ਕੋਈ ਨੀ ਹੋਣਾ ਚਾਹੀਦਾ ਅਸੀਂ ਇਤਰਾਜ਼ ਕਿਉਂ ਕਰ ਰਹੇ ਜਿਹੜਾ 7 ਤਰੀਕ ਨੂੰ ਮਾਰਚ ਆ ਰਿਹਾ ਨਾ ਜੀ 1 ਮਾਰਚ ਆ ਰਿਹਾ ਵਾ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਤੋਂ 1 ਆ ਰਿਹਾ ਤਖ਼ਤ ਸ੍ਰੀ ਦਮਦਮਾ ਸਾਹਿਬ 2 ਮਾਰਚ ਆ ਰਹੇ ਤੇ ਇਹ 4 ਵਜੇ ਅਕਾਲ ਤਖ਼ਤ ਤੇ ਪਹੁੰਚਣ ਤੋਂ ਪਹਿਲਾਂ ਜਿਹੜੀ ਸੀ ਗੋਲਡਨ ਗੇਟ ਅੰਮ੍ਰਿਤਸਰ ਉੱਥੇ ਇਕੱਠੇ ਹੋਣ ਤੇ ਬੀਬੀ ਕਿਰਨਜੋਤ ਕੌਰ ਸ਼੍ਰੋਮਣੀ ਕਮੇਟੀ ਦੀ ਲੰਬੇ ਸਮੇਂ ਤੋਂ ਮੈਂਬਰ ਔਰ ਜਨਰਲ ਸੈਕਟਰੀ ਵੀ ਰਹੀ ਹੈ ਉਹਨੇ ਇੰਨੀ ਗੱਲ ਕਹੀ ਸੀ ਤੁਸੀਂ ਇੱਥੇ ਜਿੰਨੇ ਮਰਜ਼ੀ ਮੰਗ ਪੱਤਰ ਲਿਓ ਜਿੰਨੇ ਮਰਜ਼ੀ ਰੌਲਾ ਪਾਈ ਜਾਓ ਜਿੰਨਾ ਚਿਰ ਤੁਹਾਡੇ ਨਾਲ ਹਰਿਆਣੇ ਦੇ ਸਿੱਖ ਨਾਲ ਹੀ ਤੁਰਦੇ ਉਹਨਾਂ ਚਿਰ ਤੁਸੀਂ ਹਰਿਆਣਾ ਕਮੇਟੀ ਬਾਰੇ ਕੋਈ ਵੀ ਗੱਲ ਜਿਹੜੀ ਉਹ ਤੁਹਾਡੀ ਕਾਮਯਾਬ ਨਹੀਂ ਹੋਣੀ ਹੁਣ ਇਹ ਕੋਸ਼ਿਸ਼ ਕਰ ਰਹੇ ਨੇ ਕਿ ਅੰਬਾਲੇ ਤੋਂ ਇੱਕ ਜਥਾ ਜਿਹੜਾ ਵਾ ਬਕਾਇਦਾ ਤੌਰ ਤੇ ਹਰਿਆਣੇ ਦੇ ਸਿੱਖਾਂ ਦੇ ਆਵੇ ਤੇ ਹਰਿਆਣੇ ਦੇ ਜਿੰਨੇ ਕੁ ਮੈਂਬਰ ਹੈਗੇ ਆ ਉਹਦੇ ਵਿੱਚੋਂ ਲਗਭਗ 90% ਜਿਹੜੀ ਆ ਉਹ ਹਰਿਆਣਾ ਕਮੇਟੀ ਦੇ ਹੱਕ ਈਵਨ ਇੱਥੋਂ ਤੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਉੱਥੇ ਗਰੁੱਪ ਸੀਗਾ ਜਿਹੜਾ ਉੱਥੇ ਇਹਨਾਂ ਦਾ ਇੱਕ ਵੱਖਰਾ ਵਿੰਗ ਸੀਗਾ ਉਹਨਾਂ ਨੇ ਵੀ ਹਰਿਆਣਾ ਸ਼੍ਰੋਮਣੀ ਦਲ ਬਣਾ ਕੇ ਉਹ ਵੱਖ ਹੋ ਗਏ ਇਸ ਕਰਕੇ ਇੱਕ ਰਘੂਜੀਤ ਸਿੰਘ ਵਿਰਕ ਆ ਰਘੂਜੀਤ ਸਿੰਘ ਵਿਰਕ ਨੂੰ 1996 ਦੀਆਂ ਚੋਣਾਂ ਦੇ ਵਿੱਚ ਜਦੋਂ ਇਹ ਹਾਰਨ ਦੀ ਕੰਗਾਰ ਤੇ ਆ ਗਿਆ ਸੀਗਾ ਇਹਨਾਂ ਉਸ ਟਾਈਮ ਤੇ ਉੱਥੇ ਕਹਿ ਕੇ ਤੇ ਉਹਦੀ ਸੀਟ ਰਖਵਾ ਦਿੱਤੀ ਫਿਰ ਇਹਨਾਂ ਨੇ ਫੈਸਲਾ ਕਰ ਲਿਆ ਕਿ ਝੀਂਡੇ ਨੂੰ ਕਹਿਤਾ ਵੀ ਤੈਨੂੰ ਲੈ ਲਾਂਗੇ ਅਸੀਂ ਨਾਮਿਤ ਕਰ ਲਾਂਗੇ ਤੇ ਤੂੰ ਜਿੱਤ ਲੈਂਦੇ ਨੂੰ ਆਪਣੇ ਨੂੰ ਰਘੂਜੀਤ ਵਿਰਕ ਨੂੰ ਰਘੂਜੀਤ ਵਿਰਕ ਜਿੱਤ ਗਿਆ ਰਘੂਜੀਤ ਵਿਰਕ 1996 ਲੈ ਕੇ ਅੱਜ ਤੱਕ 2-4 ਸਾਲ ਨੂੰ ਛੱਡ ਕੇ ਉਦੋਂ ਦਾ ਇਹ ਸੀਨੀਅਰ ਮੀਤ ਪ੍ਰਧਾਨ ਚੁਣਿਆ ਆ ਰਿਹਾ ਵਾ ਸ਼੍ਰੋਮਣੀ ਕਮੇਟੀ ਤੇ ਜਿਹਨੂੰ ਸੀਨੀਅਰ ਮੀਤ ਪ੍ਰਧਾਨ ਮਿਲੀ ਹੋਵੇ ਉਹਨੂੰ ਅਰਕੀ ਚਾਹੀਦਾ ਉਹਦੇ ਵਿੱਚ ਵੇਖੋ ਝੀਂਡਾ ਕੀ ਕਹਿੰਦਾ
ਕਹਿੰਦਾ ਕਹਿੰਦਾ ਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਪਾਰਲੀਮੈਂਟ ਆ, ਅਸੀਂ ਉਹਦੀ ਕਮਾਂਡ ਥੱਲੇ ਕੰਮ ਕਰਾਂਗੇ ਕੋਈ ਗੱਲ ਨੀ, ਪਰ ਸਾਨੂੰ ਸਾਡੇ ਪ੍ਰਬੰਧ ਆਪ ਕਰਨ ਦਿਓ। ਇਹਦੇ ਵਿੱਚ ਹੁਣ ਇਹ ਜਿਹੜੇ ਸਿੱਖ ਨੇ ਉੱਥੋਂ ਜਿਹੜੇ ਅੰਬਾਲੇ ਤੋਂ ਚੱਲਣੇ ਨੇ ਉਹ ਕਿੰਨੇ ਆਉਂਦੇ ਕਿੰਨੇ ਨਹੀਂ ਆਉਂਦੇ, ਉਹ ਹਰਿਆਣੇ ਦੇ ਹੋਣਗੇ ਕਿਤੇ ਹੋਰ ਦੇਣਗੇ, ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ। ਇਹ ਤੇ 7 ਤਰੀਕ ਨੂੰ ਪਤਾ ਲੱਗੇਗਾ ਵੀ 7 ਤਰੀਕ ਨੂੰ ਇੱਥੇ ਆ ਰਹੇ ਨੇ। ਲੇਕਿਨ ਰਵੀ ਇੰਦਰ ਸਿੰਘ ਹੋਰਾਂ ਦੀ ਗੱਲ ਬਿਲਕੁਲ ਦਰੁਸਤ ਆ, ਜਿਹਦੇ ਕੋਲੇ ਸ਼੍ਰੋਮਣੀ ਕਮੇਟੀ ਆ ਉਸੇ ਦਾ ਹੀ ਅਕਾਲੀ ਦਲ ਕਾਮਯਾਬ ਆ। ਤੇ ਇਸ ਵੇਲੇ ਜੇ ਇਲੈਕਸ਼ਨ ਹੁੰਦੀ ਆ ਤੇ ਮੈਨੂੰ ਲੱਗਦਾ ਵੀ ਸ਼ਾਇਦ ਬਾਦਲ ਦਲ ਨੂੰ ਕਾਫੀ ਝਟਕਾ ਵੀ ਲੱਗ ਸਕਦਾ। ਜੀ ਬਿਲਕੁਲ। ਹੁਣ ਇੱਕ RSS ਮੁਖੀ ਮੋਹਨ ਭਾਗਵਤ, ਉਹਨਾਂ ਦਾ ਜਦੋਂ ਕੋਈ ਬਿਆਨ ਹੁੰਦਾ ਤੇ ਕਾਫੀ ਉਹਦੀ ਚਰਚਾ ਹੁੰਦੀ ਹੈ। ਸੋ ਪੂਜਾ ਦੇ ਅਧਿਕਾਰ ਨੂੰ ਲੈ ਕੇ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਗੁਰੂ ਸਾਹਿਬਾਨ ਨੇ ਆਪਣੀ ਸ਼ਹਾਦਤ ਦੇ ਕੇ ਜਿਹੜਾ ਪੂਜਾ ਦਾ ਅਧਿਕਾਰ ਦਵਾਇਆ, ਕਿਵੇਂ ਦੇਖਦੇ ਉਹਨਾਂ ਦੇ ਇਸ ਬਿਆਨ ਨੂੰ? ਦੇਖੋ, ਉਹਨਾਂ ਦੀ ਆਪਣੀ ਜਿਹੜੀ ਆ ਉਹ ਆਈਡੀਆਲੋਜੀ ਹੈ। ਉਹ ਕਹਿੰਦੇ ਆ ਵੀ ਜਿਹੜੀ ਸਾਨੂੰ 15 ਅਗਸਤ 1947 ਨੂੰ ਆਜ਼ਾਦੀ ਤੇ ਮਿਲਦੀ ਹੈ, ਪਰ ਬਰਾਬਰਤਾ ਅਜੇ ਨਹੀਂ ਮਿਲੀ। ਸਾਨੂੰ ਬਰਾਬਰਤਾ ਮਿਲਣੀ ਚਾਹੀਦੀ ਹੈ। ਜਿਹੜੇ ਮਰਜ਼ੀ ਧਰਮ ਨਾਲ ਕੋਈ ਬੰਦਾ ਸੰਬੰਧ ਰੱਖਦਾ ਹੋਵੇ ਉਹਨੂੰ ਬਰਾਬਰ ਦੇ ਅਧਿਕਾਰ ਹੋਣੇ ਚਾਹੀਦੇ, ਉਹਨੂੰ ਬਰਾਬਰਤਾ ਹੋਣੀ ਚਾਹੀਦੀ। ਦੂਸਰੀ ਚੀਜ਼ਾਂ ਜਿਹੜੀ ਵੱਡੀ ਗੱਲ ਕੀਤੀ ਹੈ ਉਹ ਗੱਲ ਕੀਤੀ ਹੈ ਗੁਰੂ ਸਾਹਿਬ ਦੀ। ਉਹਨੇ ਕਿਹਾ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਨੇ ਦੇ ਕੇ ਜਦੋਂ ਕਸ਼ਮੀਰੀ ਪੰਡਿਤ ਆਉਂਦੇ ਨੇ ਤੇ ਉਹਨਾਂ ਕੋਲੋਂ ਪੂਜਾ ਦਾ ਅਧਿਕਾਰ ਖੋਹਿਆ ਜਾਂਦਾ। ਗੁਰੂ ਸਾਹਿਬ ਨੂੰ ਬੇਨਤੀ ਕਰਦੇ, ਉਹ ਕਹਿੰਦੇ ਜੀ ਮੈਂ ਜਾ ਕੇ ਔਰੰਗਜ਼ੇਬ ਨਾਲ ਗੱਲ ਕਰੂੰਗਾ। ਉਹ ਜਾਂਦੇ ਆ, ਜਦੋਂ ਪੂਜਾ ਦੇ ਅਧਿਕਾਰ ਦੀ ਗੱਲ ਕਰਦੇ ਉੱਥੇ ਫਿਰ ਔਰੰਗਜ਼ੇਬ ਨਾਲ ਸਿੰਘ ਵੀ ਫਸਦੇ ਉਹਨਾਂ। ਗੁਰੂ ਸਾਹਿਬ ਠੀਕ ਸਨ, ਲੇਕਿਨ ਉਹ ਕਹਿੰਦਾ ਸੀ ਨਾ ਨਾ, ਜੋ ਮੈਂ ਕਹਿੰਦਾ ਉਹ ਹੋਣਾ ਚਾਹੀਦਾ, ਮੈਂ ਕਿਸੇ ਨੂੰ ਨਹੀਂ ਮੰਨਦਾ। ਤੇ ਗੁਰੂ ਸਾਹਿਬ ਨੂੰ ਸ਼ਹਾਦਤ ਦੇਣੀ ਪਈ ਤੇ ਸਾਨੂੰ ਪੂਜਾ ਦਾ ਅਧਿਕਾਰ ਫਿਰ ਮਿਲਿਆ ਸੀ, ਸਾਡਾ ਪੂਜਾ ਦਾ ਅਧਿਕਾਰ ਵੀ ਖੋਲਿਆ ਸੀ। ਵੈਸੇ ਤੇ ਕਹਿੰਦੇ ਸੀ ਉਹ ਕਿਰਪਾ ਰਾਮ ਹੋਰੀ ਆਏ ਸੀ ਗੁਰੂ ਸਾਹਿਬ ਕੋਲੇ, ਉਹਨਾਂ ਨੇ ਕਿਹਾ ਸੀ ਕਿ ਸਾਡੇ ਧਰਮ ਨੂੰ ਖਤਰਾ, ਸਾਨੂੰ ਜਬਰੀ ਉੱਥੇ ਮੁਸਲਮ ਬਣਾਇਆ ਜਾ ਰਿਹਾ, ਸਾਡੇ ਧਰਮ ਦੀ ਰਾਖੀ ਕਰੋ। ਤੇ ਉਦੋਂ ਗੁਰੂ ਸਾਹਿਬ ਨੇ ਕਿਹਾ ਸੀ ਜਾਓ ਜਾ ਕੇ ਕਹਿ ਦਿਓ ਉੱਥੇ ਉਹਨਾਂ ਨੂੰ, ਜਾਓ ਜੋ ਸਾਡਾ ਗੁਰੂ ਆ ਗੁਰੂ ਤੇਗ ਬਹਾਦਰ ਸਾਹਿਬ ਉਹਨੂੰ ਤੁਸੀਂ ਬਣਾ ਲਓ, ਆਪਣਾ ਮੁਸਲਮਾਨ ਦਵਾਲ ਸਾਰੇ ਬਣ ਜਾਣਗੇ। ਉਹਨਾਂ ਕਿਹਾ ਜੀ ਕੰਮ ਬੜਾ ਸੌਖਾ। ਉਸ ਕੇਸ ਦੇ ਵਿੱਚ ਭਾਈ ਮਤੀ ਦਾ ਤੇ ਮਾਈ ਸਤੀ ਦਾ ਜਿਹਨਾਂ ਨੂੰ ਦੇਗ ਚ ਬਾਲਿਆ ਗਿਆ, ਜਿਹਨੂੰ ਰੂਹ ਚ ਜਿਹੜਾ ਸੀ ਉਹ ਬੰਨ ਕੇ ਸਾੜਿਆ ਗਿਆ, ਗੁਰੂ ਸਾਹਿਬ ਦੀ ਸ਼ਹਾਦਤ ਹੋਈ। ਕਹਾਣੀ ਤੇ ਇਹ ਵੀ ਦੱਸਦੇ, ਲੇਕਿਨ ਉਹਨਾਂ ਦੀ ਆਪਣੀ ਆਈਡੀਆਲੋਜੀ ਆ। ਉਹਨੇ ਕਿਹਾ ਵੀ ਪੂਜਾ ਦਾ ਅਧਿਕਾਰ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੇ ਚਲਾਇਆ ਸੀ। ਉਹਨਾਂ ਇਹ ਵੀ ਗੱਲ ਕਹੀ ਕਿ ਸਿਰ ਦੀ ਆ ਸਿਰਲਣ ਦੀ ਆ, ਇਸੇ ਲਈ ਕਹਿੰਦੇ ਉਹ ਖਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਅਖਬਾਰ। ਉਹਨਾਂ ਨੇ ਗੱਲਾਂ ਕਾਫੀ ਕੀਤੀਆਂ ਅੱਜ ਆਪਣੇ ਭਾਸ਼ਣ, ਲੰਮਾ ਭਾਸ਼ਣ ਸੀ ਉਹਨਾਂ ਦਾ, ਲੇਕਿਨ ਉਹਦੇ ਵਿੱਚੋਂ ਕੁਛ ਮੈਂ ਥੋੜਾ ਥੋੜਾ ਕੱਢ ਕੇ ਤੁਹਾਨੂੰ ਕੀ ਦੱਸਦਾ ਸੀ। ਹੋਰ ਕੀ ਕਿਹਾ ਉਹਨਾਂ ਇਹ ਵੀ ਗੱਲ ਕੀਤੀ, ਰਸਾਇਣਕ ਖਾਦਾਂ ਨਾਲ ਜਿਸ ਤਰੀਕੇ ਨਾਲ ਅਸੀਂ ਵਰਤੋਂ ਕਰਕੇ ਫਸਲਾਂ ਪੈਦਾ ਕਰ ਰਹੇ ਹਾਂ ਨਾ, ਫਿਰ ਬਿਮਾਰੀਆਂ ਵੀ ਆਉਣਗੀਆਂ ਤੇ ਕੈਂਸਰ ਵੀ ਹੋਣਗੇ, ਉਹਦਾ ਕੋਈ ਬਚਾ ਹੋਣਾ। ਪਾਣੀ ਦੀ ਗੱਲ ਕੀਤੀ ਜਾਂਦੀ ਆ, ਉਹਦੇ ਵਿੱਚ ਪਾਣੀ ਸਭ ਲਈ ਜ਼ਰੂਰੀ ਆ, ਇਹਨੂੰ ਠੀਕ ਤਰੀਕੇ ਨਾਲ ਵਰਤਿਆ ਜਾਵੇ ਤੇ ਠੀਕ ਆ। ਉਹਨਾਂ ਹਰਿਆਵਲ ਦੀ ਗੱਲ ਕੀਤੀ ਆ, ਉਹਨਾਂ ਕਿਹਾ ਪਾਣੀ ਬਚਾਉਣਾ, ਪਲਾਸਟਿਕ ਘਟਾਉਣਾ ਤੇ ਹਰਿਆਲੀ ਵਧਾਉਣਾ, ਇਹ ਸਾਡਾ ਟੀਚਾ ਹੋਣਾ ਚਾਹੀਦਾ। ਉਹਨਾਂ ਕਿਹਾ ਵੀ ਆਰਥਿਕ ਪੱਖੋਂ ਵੀ ਸਾਡਾ ਬਹੁਤ ਨੁਕਸਾਨ ਹੋਇਆ, ਕਿਉਂਕਿ ਅਸੀਂ ਧਰਮਾਂ ਚ ਵੰਡੇ ਪਏ ਆ, ਜਾਤਾਂ ਚ ਵੰਡੇ ਪਏ ਆ। ਅਸੀਂ ਕੋਸ਼ਿਸ਼ ਕਰੀਏ ਜਿਹਦੇ ਵਿੱਚ ਇਕੁਐਲਿਟੀ ਲੈ ਆਵਾਂਗੇ ਆਪਣੇ ਵਿੱਚ ਸਾਰਿਆਂ ਦੇ ਵਿੱਚ, ਉਸ ਦਿਨ ਸਾਡਾ ਦੇਸ਼ ਇਲਾਵਾ ਉਹ ਦੁਨੀਆਂ ਦਾ ਪਹਿਲੇ ਨੰਬਰ ਦਾ ਦੇਸ਼ ਹੁੰਦਾ ਜਿੱਥੇ ਵਿੱਚ ਹਰ ਚੀਜ਼ ਹੈਗੀ। ਉਹ ਕਹਿੰਦੇ ਕਰੋਨਾ ਦੀਆਂ ਜਿਹੜੀਆਂ ਸੀ 2 ਲਹਿਰਾਂ ਆਈਆਂ ਨੇ, ਪਹਿਲੀ ਲਹਿਰ ਦਾ ਅਸੀਂ ਡਟ ਕੇ ਮੁਕਾਬਲਾ ਕੀਤਾ, ਦੂਸਰੀ ਲਹਿਰ ਸਾਡੇ ਤੇ ਹੈਵੀ ਹੋ ਗਈ, ਅਸੀਂ ਨਹੀਂ ਕਰ ਸਕੇ। ਤੀਸਰੀ ਲਹਿਰ ਦਾ ਟਾਕਰਾ ਕਰਨ ਵਾਸਤੇ ਹਰ ਪਿੰਡ ਦੇ ਵਿੱਚ ਇੱਕ ਨੌਜਵਾਨਾਂ ਦੀ ਟੋਲੀ ਬਣਾਈ ਜਾਵੇ ਜਿਹੜੀ ਸਿੱਖਿਅਤ ਹੋਵੇ ਕਰੋਨਾ ਦਾ ਟਾਕਰਾ ਕਿਵੇਂ ਕਰਨਾ। ਲੇਕਿਨ ਆਸ ਨਹੀਂ ਜੇ ਆਈ ਵੀ ਤੇ ਏਡੀ ਕੋਈ ਹੈਵੀ ਨਹੀਂ ਹੋਏਗੀ, ਲੇਕਿਨ ਕਰੋਨਾ ਦੀ ਹਾਲ ਦੀ ਕਰੀ ਇਹ ਚੀਜ਼ ਦੀ ਕੋਈ ਵੀ ਆਉਣ ਦੀ ਆਸ ਨਹੀਂ ਹੈਗੀ। ਉਹਨਾਂ ਕਿਹਾ ਸਾਡੀ ਜੀਵਨ ਸ਼ੈਲੀ ਤੇ ਅਸਰ ਵਾਤਾਵਰਨ ਬਹੁਤ ਪਾਉਂਦਾ ਵਾ, ਲੇਕਿਨ ਵਾਤਾਵਰਨ ਬਾਰੇ ਸਾਡਾ ਬਿਲਕੁਲ ਖਿਆਲ ਨਹੀਂ ਹੈਗਾ। ਸਾਡੀ ਵਾਤਾਵਰਨ ਨੂੰ ਸੁਧਾਰੀਏ ਤਾਂ ਆਪਣੀ ਜ਼ਿੰਦਗੀ ਜਿਹੜੀ ਹੈ ਸੁਖੀ ਬਣਾਈਏ। ਹੋਰ ਵੀ ਬਾਕੀ ਗੱਲਾਂ ਕੀਤੀਆਂ, ਭਾਸ਼ਾ ਦੀਆਂ ਗੱਲਾਂ ਕੀਤੀਆਂ, ਧਰਮ ਦੀਆਂ ਗੱਲਾਂ ਕੀਤੀਆਂ,
कश्मीर वाले पासे दा रुख कर लिए क्योंकि एक तां गृह मंत्री दा दौरा जिहड़ा सी उधर हैगा ते दूजा जिहड़ा महबूबा मुफ्ती नूं लैके जिहड़ी कहा जा रहा है कि कश्मीर वाले घर जिहड़ा उहनूं बंद रखा गया है। हालांकि पुलिस ने इस तों इनकार कीता है पर महबूबा मुफ्ती जिहड़ा उहनां दा इह कहना कि पुलिस इस मामले विच जिहड़ा उह झूठ बोल रही है। महबूबा मुफ्ती जिन्हें भाजपा ना रल के सरकार बनाई सी अज भाजपा ना पूरे सिंह फसिया जदों धारा 370 हटाई गई या 35A हटाई गए ते बीबी जिहड़ी महबूबा मुफ्ती सी इहनूं सब तों वध समां 14 महीने भाजपा ने अंदर घर जिहड़ा रस्ट रख्या हाउस रस्ट रख्या अज बीबी महबूबा मुफ्ती ने जाना सी इहदी ट्वीट किया सरकार महबूबा मुफ्ती तो इन्नी डरदी है कि मेरे घर नूं मैनूं हाउस अरेस्ट करता मेरे घर नूं ताला ला दिता उथों दी पुलिस ट्वीट कर दी है वो पुलिस दी बाहर दी फोटो दिंदी बकायदा तौर ते वीडियो पाउंदी वेखो जी इत्थे कोई पुलिस आई नहीं उत्थे इत्थे अपने आप ही घट बैठी है पर सवाल यह पैदा होंदा उह ताला किवें लाया ते क्यों लाया सिर्फ बीबी तो डरदिया इन्हां ने कहा कि यह उत्थे जाऊगी उत्थे लोग कट्ठे होणगे उत्थे मिथ्या दे घर नारेबाजी होगी बीजेपी नारेबाजी होगी इत्थे रैली च विघन पैगी ते उहनूं इन जे तुसीं दारी इन्ना लगदा तां जांदे कदे वास्ते तुसीं ना क्यों जाके रड़ीए इस करके बीबी महबूबा मुफ्ती जिहड़ी किसे वेले बीजेपी की पार्टनर बन के उत्थे सरकार चलाउंदी रही है अज भी उत्थे बीजेपी की जिहड़ी उह पाणी पीपी ते कोस रही है। बिल्कुल हुण असीं दीपक टिन्नू वाले मामले दे विच सानूं पता है कि सब इंस्पैक्टर कृपाल सिंह नूं जिहड़ा उह पुलिस रिमांड ते चल रहे ने ते हुण जिहड़ी खबर है कि कृपाल सिंह दे घरों गोली सिक्का जिहड़ा उह बरामद होया ते कृपाल सिंह ने कहा कि दीपक टिन्नू कोलों जिहड़ा उसनूं हथियारां दी जानकारी जिहड़ी है उह मिल रही सी। बिल्कुल पहली वारी बोलिया वो कहना जी मैनू बकायदा तौर से जिहड़ी पाकिस्तान तो हथियार आउंदे सी उहदी जानकारी मेरी सी जिहदे करके मैं उहदे पच्चे च आ गया ते मैं अगर काम कर दिता अदरवाइज जी मेरा कोई इरादा नहीं सीगा ते इह ते गल SSP उथों दा कह रहा कि इस बंदे ने कोई भी किसी किस्म दा जिहड़ा वा उह पहिलां बड़े वधिया काम कीते आ और काफी इह इंटैलीजेंट बंदा इसे करके बंदे नूं जिहड़ा सी हौलदार तो सीधा ही सब इंस्पैक्टर बना के ते CA स्टाफ नूं जा चलाया सी। आम तौर पर CI का जो इंचार्ज सिर्फ इंस्पैक्टर लाने लेकिन स्टाफ इंस्पैक्टर गौरव पूरा लाया हम बर्खास्त करता करो हथियार फड़े गए पिस्टल फड़े गए दो 32 बोर के पिस्तौल फड़े गए एक में 455 एमओ का फड़िया गया भावे नजायज सी कोई गल कविता जी मैं कोई 15-20 साल पुरानी गल तक कर लगे विजिलेंस ने बकायदा तौर पर एक साहब एक इंस्पैक्टर पुलिस रिश्वत के केस गिरफ्तार घर की तलाशी ली तो घर के एक पुरानी जी AK-47 से होर हथियार से गोली सिक्का बरामद किया जो प्रश्न की ओनू पूछा मैं क्या इंस्पैक्टर का नाम लैके मेरा वाह कौन सी कहना मैं क्या यह दस भाई हथियार तेरे फड़े गए तेरे घरों फड़े गए कि प्यारा जवाब सी कृपाल दे घर भी जिहड़े हथियार फड़े गए जे कदी बाकी सारे दे घर छापे मारो तो इन्ने हथियार वह फड़े जाने क्योंकि कई बारी ए बंदा फड़दे हथियार इन्हां दे घरों लिया के जां इदां कोई फड़िया हुंदा कोई बंदा छड्डिया हुंदा की सिफारशी उहदा हथियार उत्ते पा दिंदे मोटरसाइकिल फड़े हुंदे लवारस कोई बंदा फड़ दे चोर ओ पा देंगे ये इन्हों का सिस्टम चलता
ਇਸ ਕਰਕੇ ਉਹਨੇ ਪ੍ਰਿੰਸੀਪਲ ਨੇ ਕਿਹਾ ਕਿ ਦੀਪਕ ਟੀਨੂ ਕੋਲੋਂ ਮੈਨੂੰ ਇਨਫੋਰਮੇਸ਼ਨ ਮਿਲਦੀ ਸੀ ਪਾਕਿਸਤਾਨ ਤੋਂ ਹਥਿਆਰ ਜਿਹੜੇ ਇਸ ਤਰ੍ਹਾਂ ਆ ਰਹੇ ਨੇ ਤੇ ਮੈਂ ਤੈਨੂੰ ਇਹਦੀ ਇਨਫੋਰਮੇਸ਼ਨ ਦੇਵਾਂਗਾ। ਕਹਿੰਦਾ ਉਸ ਉਹਦੇ ਭੱਜੇ ਚ ਮੈਂ ਆ ਗਿਆ ਤੇ ਮੈਂ ਇਹ ਗਲਤੀ ਕਰ ਲਈ, ਲੇਕਿਨ ਮੈਨੂੰ ਉਮੀਦ ਸੀ ਵੀ ਜੇ ਮੈਂ ਹਥਿਆਰ ਫੜ ਲਾਂਗੀ ਮੇਰੇ ਮੈਂਬਰ ਬਣ ਜਾਣਗੇ, ਮੇਰੀ ਪ੍ਰਮੋਸ਼ਨ ਹੋ ਜਾਊਗੀ, ਮੇਰੀ ਬੈਲਟ ਵਜਾ ਵਜੋਗੀ, ਅਫਸਰ ਮੇਰੀ ਕਦਰ ਕਰਨਗੇ, ਲੇਕਿਨ ਮੈਨੂੰ ਉਹ ਸੌਦਾ ਮਹਿੰਗਾ ਪੈ ਗਿਆ ਜੀ। ਜੀ ਬਿਲਕੁਲ, ਉਧਰ ਵਿਜੀਲੈਂਸ ਵੱਲੋਂ ਵੀ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ, ਸੋ ਉਹਦੇ ਦਾ ਜ਼ਿਕਰ ਕਰ ਲੈਣੇ। ਵਿਜੀਲੈਂਸ ਵੱਲੋਂ ਸਾਬਕਾ ਸੀਐਮ, ਸਾਬਕਾ ਮਸਰਨਾ ਐਮਐਲਏ ਵਿਧਾਇਕਾਂ ਤੇ ਜਾਂ ਸਾਬਕਾ ਮੰਤਰੀਆਂ ਤੇ ਜਿਹੜਾ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਤੇ ਹੁਣ ਵਿਜੀਲੈਂਸ ਨੇ ਜਿਹੜਾ ਉਹ ਕੈਪਟਨ ਸੰਦੀਪ ਸੰਧੂ, ਜਿਹੜੇ ਕੈਪਟਨ ਦੇ ਸਮੇਂ ਬਹੁਤ ਜਿਹੜੇ ਨਜ਼ਦੀਕੀ ਮੰਨੇ ਜਾਂਦੇ ਸੀ, ਸੋ ਉਹਨਾਂ ਤੇ ਵੀ ਹੁਣ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸਟਰੀਟ ਲਾਈਟ ਘੁਟਾਲੇ ਵਿੱਚ ਜਿਹੜਾ ਉਹਨਾਂ ਦਾ ਨਾਮ ਆ ਰਿਹਾ ਹੈ ਤੇ ਕੈਪਟਨ ਸੰਦੀਪ ਸੰਧੂ ਨੂੰ ਇਸ ਘੁਟਾਲੇ ਦੇ ਵਿੱਚ ਜਿਹੜਾ ਵਿਜੀਲੈਂਸ ਵੱਲੋਂ ਨਾਮਜ਼ਦ ਕੀਤਾ ਗਿਆ। ਦੇਖੋ ਕੈਪਟਨ ਸੰਦੀਪ ਸੰਧੂ ਜਿਹੜੇ ਸੀ ਉਹ ਬੜੇ ਤਕੜੇ ਸਿਪਾਹ ਸਲਾਹ ਸਨ ਆਪਣੇ ਕੈਪਟਨ ਅਮਰਿੰਦਰ ਸਿੰਘ ਦੇ। ਆਮ ਤੌਰ ਤੇ ਉਹ ਆਪ ਫੌਜੀ ਸੀ ਤੇ ਆਪਣੇ ਘੇਰੇ ਘੇਰੇ ਬਹੁਤੇ ਫੌਜੀ ਰੱਖਦੇ ਹੁੰਦੇ ਸੀ ਤੇ ਫੌਜੀਆਂ ਨੂੰ ਬੜੇ ਖੁਸ਼ ਕੋਈ ਮਿਲਦੇ ਸੀ। ਹੁਣ ਇੱਥੇ ਹੋਇਆ ਕੀ ਹੈ ਵੀ ਕੈਪਟਨ ਸੰਦੀਪ ਸਿੰਘ ਸੰਧੂ ਦੇ ਬਕਾਇਦਾ ਤੌਰ ਤੇ ਦਾਖਾ ਤੋਂ ਚੋਣ ਲੜੀ ਸੀ 22 ਇਲੈਕਸ਼ਨ ਤੇ ਏਆਰਡੀ ਨੇ ਹਰਾਤਾ ਸੀ, ਸਾਹਿਬ ਕਹਿੰਦੇ ਤੇਰੀ ਵਾਰੀ ਆ ਤੂੰ ਤਿਆਰੀ ਕਰਨਾ ਤੇ ਅੱਗੋਂ ਵੀ ਉਹ ਜਿਹਾ ਕਹਿੰਦਾ ਸੀ ਸਿਰ ਤੇ ਮਣਾਸਾ ਬੰਨ ਕੇ ਆਯੋ ਫਿਰ ਉਤਰ ਨਾ ਆਯੋ ਤੇ ਮੈਨੂੰ ਫੜ ਵਾਸਤੇ ਕੋਈ ਇਮਾਨਦਾਰ ਜਿਹਾ ਅਫਸਰ ਭੇਜੋ ਆਪਣੇ ਵਰਗਾ ਪ੍ਰਿੰਸੀਪਲ ਕੋ ਭੇਜੋ ਤੁਸੀਂ ਠੋਕੇ ਗੱਲ ਕਹੀ ਸੀ। ਹੁਣ ਇਸ ਵੇਲੇ ਜਿਹੜੇ ਆ ਅਕਾਲੀ ਇਹ ਨੀ ਗੱਲ ਕਠਨ ਅਕਾਲੀਆਂ ਵਾਲੀ ਨੀ ਹੋਈ, ਅਕਾਲੀਆਂ ਦੇ ਦੋ ਮੰਤਰੀਆਂ ਦਾ ਨਾਂ ਜਿਹੜਾ ਇਰੀਗੇਸ਼ਨ ਘੁਟਾਲੇ ਦੇ ਵਿੱਚ ਟੱਲੀ ਵਾਂਗੂ ਬੋਲਦਾ ਉਹਦੇ ਉੱਤੇ ਕਾਰਵਾਈ ਕੋਈ ਨੀ ਕੀਤੀ ਜਾ ਰਹੀ ਕਿਉਂਕਿ ਉਹਦੇ ਵਿੱਚ 3 IAS ਅਫਸਰ ਫੜ ਤੇ ਭਾਵੇਂ ਉਹ ਰਿਟਾਇਰ ਹੋ ਗਿਆ ਲੇਕਿਨ 3 ਫਸ ਰਿਹਾ ਅਜੇ ਤੱਕ ਪੈਂਡਿੰਗ ਪਈ ਹੈ ਕਾਰਵਾਈ ਨੀ ਕੀਤੀ ਜਾ ਰਹੀ। ਦੂਜੇ ਪਾਸੇ ਕਾਂਗਰਸੀ ਦੀ ਧੜਕਲ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਸੰਦੀਪ ਸੰਧੂ ਦੇ ਇਹ ਇਲਜ਼ਾਮ ਆ ਵੀ ਇਹਨਾਂ ਨੇ ਸਟਰੀਟ ਲਾਈਟਾਂ ਖਰੀਦੀਆਂ, ਜਿਹੜੀ ਸਟਰੀਟ ਲਾਈਟ ਖਰੀਦੀ ਇੱਕ ਉਹਦੀ ਕੰਪਨੀ ਦੀ ਪ੍ਰਾਈਸ ਮੈਕਸੀਮਮ ਵੀ 3500 ਦੀ ਤੇ ਇਹ 7000 ਤੋਂ ਵੱਧ ਖਰੀਦੀ ਤੇ ਇਹਨਾਂ 65 ਲੱਖ ਦਾ ਘੱਟਾ ਕੱਪੜਾ ਕੀਤਾ ਉਹ ਜਾਂਚ ਚਾਹੁੰਦਿਆਂ ਵਾ। ਹੁਣ ਵੇਖੋ ਜੇ ਉਹਨਾਂ ਦੇ ਖਿਲਾਫ਼ ਤੁਸੀਂ FIR ਲੌਂਚ ਕਰ ਲਈ ਹੈ ਵਿਜੀਲੈਂਸ ਦੇ ਤੇ ਗ੍ਰਿਫਤਾਰੀ ਫਿਰ ਕਿਸੇ ਵੇਲੇ ਵੀ ਹੋ ਸਕਦੀ ਹੈ ਤੇ ਕੈਪਟਨ ਸਾਹਿਬ ਦੇ ਇਹ ਬੜੇ ਸਿਪਾ ਸਲਾਹ ਸਨ ਤੇ ਜਦੋਂ ਕੈਪਟਨ ਸਾਹਿਬ ਨੇ ਆਪਣੀ ਪੰਜਾਬ ਲੋਕ ਕਾਂਗਰਸ ਬਣਾਈ ਸੀ ਉਦੋਂ ਇਹ ਨਾਲ ਨਹੀਂ ਗਏ ਸੀ, ਇਹਨਾਂ ਕਰਕੇ ਨੇ ਕਾਂਗਰਸ ਚ ਆਇਆ ਸੀ ਮੈਂ ਕਾਂਗਰਸ ਕਰੂੰਗਾ। ਹੁਣ ਕੈਪਟਨ ਸਾਹਿਬ BJP ਚਲੇ ਗਏ ਤਾਂ ਵੀ ਇਹ ਨਹੀਂ ਗਏ, ਇਸ ਕਰਕੇ ਹੁਣ ਕੋਈ ਨਾ ਕੋਈ ਨਵੀਂ ਕਾਰਵਾਈ ਹੋਣੀ ਤੇ ਇਸ ਕਰਕੇ ਸਿੱਧੂ ਸਾਹਿਬ ਦੇ ਖਿਲਾਫ਼ ਜਿਹੜਾ ਵਾ ਕੈਪਟਨ ਸੰਧੂ ਦੇ ਖਿਲਾਫ਼ ਜਿਹੜਾ ਵਾ ਜਸਵੀਰ ਸਿੰਘ ਪੱਟੀ ਜੀ ਦੇ ਨਾਲ ਜਿਨ੍ਹਾਂ ਨੇ ਬਹੁਤ ਸਾਰੇ ਮਸਲਿਆਂ ਤੇ ਜਿਹੜਾ ਵਿਸਥਾਰ ਦੇ ਨਾਲ ਜਿਹੜਾ ਵਿਚਾਰ ਚਰਚਾ ਕੀਤੀ ਹੈ। ਹੁਣ ਸਮਾਂ ਇੱਕ ਛੋਟੇ ਜਿਹੇ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਜਿਹੜਾ ਕੁਛ ਹੋਰ ਖਬਰਾਂ ਦੇ ਲਈ ਗੱਲਬਾਤ ਵਿਚਾਰ ਚਰਚਾ ਲਈ ਗੱਲਬਾਤ ਕਰਾਂਗੇ ਬਖਤੌਰ ਸਿੰਘ ਢਿੱਲੋਂ ਜੀ ਦੇ ਨਾਲ। ਬੇਸ਼ੁਮਾਰ ਤੇ ਲੇਟੈਸਟ ਵੈਰਾਇਟੀ ਇਹਨਾਂ ਦੇ ਸ਼ੋਰੂਮ ਚ ਸੋਨੇ ਚਾਂਦੀ ਹੀਰਿਆਂ ਦੇ ਗਹਿਣੇ ਭਰੇ ਰਹਿੰਦੇ ਨੇ, ਜਿੱਥੇ ਇਹ ਕੁੰਦਨ ਸੈੱਟ, ਜੜਾਊ ਸੈੱਟ, ਪੋਲਕੀ ਸੈੱਟ, ਹੀਰੇ ਜੜੇ ਸੈੱਟ, ਲਾਈਟ ਵੇਟ ਨੈਕਲੈਸ, ਚੇਨ, ਕੜੇ, ਚੂੜੀਆਂ, ਨਗਾ ਵਾਲੀਆਂ ਸੋਹਣੀਆਂ ਸੋਹਣੀਆਂ ਮੁੰਦਰੀਆਂ, ਝੁਮਕੇ ਵਾਲੀਆਂ ਤੇ ਹੋਰ ਬਥੇਰਾ ਕੁਝ। ਏਸੀ ਜਿਊਲਰ ਸ਼ਟਲ ਵਿੱਚ ਹਰ ਹਫ਼ਤੇ ਨਵੀਂ ਸ਼ਿਪਮੈਂਟ ਆਉਂਦੀ ਹੈ, ਤੁਹਾਡੇ ਪਸੰਦ ਦੇ ਤੁਹਾਡੇ ਸਾਈਜ਼ ਮੁਤਾਬਕ ਗਹਿਣੇ 2 ਹਫ਼ਤਿਆਂ ਵਿੱਚ ਤਿਆਰ ਕਰਵਾ ਕੇ ਦਿੰਦੇ ਹਨ ਤੇ ਰਿਪੇਅਰ ਵੀ ਕਰਦੇ ਹਨ। 24 ਕੈਰੇਟ ਸੋਨੇ ਦੇ ਬਿਸਕੁਟ ਖਰੀਦ ਅਤੇ ਵੇਚ ਸਕਦੇ ਹੋ। 100% ਪਿਓਰ ਗਰੰਟੀ ਵਾਲੇ ਗਹਿਣੇ ਲੈਣ ਲਈ ਪਹੁੰਚੋ 25416 100 Fort Avenue South East Kent।
ਓਏ ਮੇਰੇ ਵੀਰ ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ ਇਹਦਾ ਰਾਜ਼ ਕੀ ਹੈ ਇਹਦਾ ਰਾਜ਼ ਹੈ ਅਰਲਿੰਗਟਨ ਫਿਊਲ ਸਟਾਪ 1801 ਪਾਇਨੀਅਰ ਸਟਰੀਟ ਹਾਈਵੇ ਐਗਜ਼ਿਟ 208 ਤੇ ਜਿੱਥੇ ਤੁਹਾਨੂੰ ਫ੍ਰੀ ਕਾਫੀ ਫ੍ਰੀ ਫੈਕਸ ਸਰਵਿਸ ਫ੍ਰੀ ਟਰੱਕ ਪਾਰਕਿੰਗ ਰੋਟੀ ਠੇਕਾ ਲਾਂਡਰੀ ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ ਹੁਣੇ ਕਾਲ ਕਰੋ 360-652-6066 ਯਾਨੀ 360-652-6066 ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ ਸੈਕਿੰਡ ਲੋਕੇਸ਼ਨ ਲਾਸਟ ਹਿੱਲ ਟਰੈਵਲ ਸੈਂਟਰ 14814 ਐਲੋਮ ਸਟਰੀਟ ਲਾਸਟ ਹਿਲਸ ਫੋਨ ਨੰਬਰ 661-797-2354 USA ਦੀ ਵਨ ਆਫ ਦਾ ਬਿਗੇਸਟ ਕਾਰ ਡੀਲਰਸ਼ਿਪ ਜੋ ਬੈਥਲਮ PH ਹੈ ਇੱਥੇ ਤੁਹਾਨੂੰ ਆਪਣੀ ਮਨਪਸੰਦ ਕਨਵਰਟੇਬਲ SUV ਜਾਂ ਫਿਰ ਟਰੱਕ ਰੈਡੀ ਸਟਾਕ ਮਿਲਦਾ ਹੈ ਇਹ ਤੁਹਾਨੂੰ ਤੁਹਾਡੀ ਆਪਣੀ ਮਾਂ ਬੋਲੀ ਪੰਜਾਬੀ ਵਿੱਚ ਕਾਰ ਚੂਜ਼ ਕਰਨ 'ਚ ਮਦਦ ਕਰਦੇ ਨੇ ਤੁਸੀਂ ਕਾਲ ਕਰ ਸਕਦੇ ਹੋ ਦਿਲਬਾਗ ਜਿੰਮੀ ਨੂੰ 610-570-4200 ਜਾਂ 484-898-8100 ਤੇ ਜਾਂ ਇਹਨਾਂ ਦੇ ਬਿਜ਼ਨਸ ਸਟਾਰ ਆਟੋਮਾਲ 3439 ਬਾਥ ਪਾਈਕ ਬੈਥਲਮ PA ਦੇ ਵਿੱਚ ਵਿਜ਼ਿਟ ਕਰ ਸਕਦੇ ਹੋ ਬੈਡ ਕ੍ਰੈਡਿਟ ਨੋ ਪ੍ਰੋਬਲਮ ਟਰੱਕਿੰਗ ਵਾਲੇ ਵੀਰੋ ਧਿਆਨ ਨਾਲ ਸੁਣੋ ਟਰੱਕ ਜਿੱਦਾਂ ਦਾ ਵੀ ਚਲਾਉਂਦੇ ਹੋ ਮੈਨੂਅਲ ਜਾਂ ਆਟੋਮੈਟਿਕ ਕੁਇਕ ਟਰੱਕ ਲਿਊਬ ਚੇਤੇ ਆਹੀ ਨਾ ਰੱਖਿਓ ਟਰੱਕ ਦੀ ਵਧੀਆ ਸਰਵਿਸ ਲਈ ਕੁਇਕ ਟਰੱਕ ਲਿਊਬ ਲਓ ਜੀ ਤੀਜੀ ਲੋਕੇਸ਼ਨ ਵੀ ਖੋਲਤੀ ਆ ਐਗਜ਼ਿਟ 579 ਫਰੋਮ ਹਾਈਵੇ 401 ਇਨ ਨੈਪਨੀ ਆਹੋ ਜੀ ਕੋਈ ਅਪਾਇੰਟਮੈਂਟ ਨਹੀਂ ਡਰਾਈਵ ਥਰੂ ਫੈਸਿਲਿਟੀ ਐਗਜ਼ਿਟ 579 ਫਰੋਮ ਹਾਈਵੇ 401 ਇਨ ਨੈਪਨੀ ਕੁਇਕ ਟਰੱਕ ਲਿਊਬ ਦ ਵਨ ਸਟਾਪ ਸ਼ਾਪ 519-622-0660 ਜਾਂ quicktrucklube.com QTL ਬਿਕਾਜ਼ ਵੀ ਕੇਅਰ ਸਟੇਟ ਲਾਈਨ ਟਰੱਕ ਐਂਡ ਟ੍ਰੇਲਰ ਵਰਜੀਨੀਆ ਸਟੇਟ ਲਾਈਨ ਤੇ ਲੈ ਕੇ ਆਏ ਨੇ ਟਰੱਕ ਐਂਡ ਟ੍ਰੇਲਰ ਰਿਪੇਅਰ ਸ਼ਾਪ ਇੰਟਰਸਟੇਟ 81 ਦੇ ਐਗਜ਼ਿਟ 323 ਆਪੋਜ਼ਿਟ ਫਲਾਇੰਗ ਜੇ ਟਰੱਕ ਸ਼ਾਪ ਜਿੱਥੇ ਟਰੱਕਾਂ ਦੀ ਹਰ ਤਰ੍ਹਾਂ ਦੀ ਤਸੱਲੀ ਬਖਸ਼ ਮੁਰੰਮਤ ਕੀਤੀ ਜਾਂਦੀ ਹੈ ਇਸ ਦੇ ਨਾਲ ਹੀ ਪਾਰਕਿੰਗ ਤੇ ਆਫਿਸ ਸਪੇਸ ਵੀ ਹੈ ਉਪਲਬਧ ਪੂਰੀ ਰਾਤ ਹਫ਼ਤਾਵਾਰ ਜਾਂ ਮਹੀਨਾਵਾਰ ਪਾਰਕਿੰਗ ਅਤੇ ਟਰੱਕ ਰਿਪੇਅਰ ਲਈ ਜ਼ਰੂਰ ਆਓ ਵਧੇਰੇ ਜਾਣਕਾਰੀ ਲਈ ਸੰਪਰਕ ਕਰੋ 681-260-0050